Sir, good evening. Audible है बस. Good afternoon, good evening, sir. Good evening. स्टार्ट करिए. सो आज ਆਪਾਂ रीडिंग स्टार्ट करनी है. सो जो रीडिंग है वो है नगमेट ए वैल्यूएबल स्पाइस. ओके, सो एक कैम्ब्रिज 15th ਦੀ ਰੀਡਿੰਗ ਫਸਟ ਹੈ ਜੋ ਆਪਾਂ ਸਟਾਰਟ ਕਰਾਂਗੇ ਅੱਜ. ਸੋ ਮੈਂ ਤੁਹਾਨੂੰ ਕੁਐਸਚਨਸ ਪੁੱਛੂੰਗਾ, ਆਪਾਂ ਬਲੈਂਕਸ ਤੋਂ ਸਟਾਰਟ ਕਰਾਂਗੇ. ਮੈਂ ਤੁਹਾਨੂੰ ਕੁਐਸਚਨਸ ਪੁੱਛੂੰਗਾ, ਤੁਸੀਂ ਇੱਕ ਇੱਕ ਕਰਕੇ ਉਹਨਾਂ ਸਾਰਿਆਂ ਦੇ ਆਨਸਰਸ ਦੇਣੇ ਹੈ. ਠੀਕ ਹੈ. ਓਕੇ, ਸੋ ਦੇਖਦੇ ਹਾਂ ਜੇ ਕੁਝ ਹੋਰ ਸਟੂਡੈਂਟਸ ਆ ਜਾਂਦਾ ਥੋੜੀ ਦੇਰ ਤੱਕ. 2 ਮਿੰਟ ਲੈ ਲੈਣੇ ਆਪਾਂ ਬਸ, ਹੋਰ ਫਿਰ ਆਪਾਂ ਸਟਾਰਟ ਕਰਦੇ ਹਾਂ. गुड इवनिंग. ਸੋ ਆਪਾਂ ਸਟਾਰਟ ਕਰਦੇ ਹਾਂ ਫਿਰ. ਸੋ ਫਸਟ ਕੁਐਸਚਨ ਜਿਹੜਾ ਹੈਗਾ, ਸੋ ਫਸਟ ਆਫ ਆਲ ਆਪਾਂ ਚੈੱਕ ਕਰਦੇ ਹਾਂ. ਨਗਮਟ ਅ ਵੈਲਿਊਏਬਲ ਸਪਾਈਸ. ਵਨ ਵਰਡ ਦੇ ਨਾਲ ਆਪਾਂ ਇਹ ਬਲੈਂਕਸ ਨੂੰ ਸੋਲਵ ਕਰਨਾ ਹੈ. ਸੋ ਨਗਮਟ ਟਰੀ ਐਂਡ ਫਰੂਟਸ. ਠੀਕ ਹੈ. ਸੋ the leaf of the tree are dash in shape. So ਆਪਾਂ ਜੋ ਗੱਲ ਕੀਤੀ ਉਹ ਕਿਹਦੇ ਬਾਰੇ ਹੈ? leaves of the tree are dash in shape. So ਆਪਾਂ ਐਕਚੁਅਲੀ ਉਹਨਾਂ ਦੇ ਸ਼ੇਪ ਬਾਰੇ ਡਿਫਾਈਨ ਕਰਨਾ ਹੈ ਕਿ ਉਹਨਾਂ ਦੀ ਸ਼ੇਪ ਕਿਸ ਤਰ੍ਹਾਂ ਦੀ ਹੈ. ਸੋ ਇਹਦੀ ਇਨਫੋਰਮੇਸ਼ਨ ਆਪਾਂ ਚੈੱਕ ਕਰਦੇ ਹਾਂ. ਸੋ ਤੁਸੀਂ ਇਹ ਚੋਂ ਪੜ੍ਹਨਾ ਹੈ ਤੇ ਦੱਸਣਾ ਹੈ ਕਿ ਜਿਹੜੀ ਸ਼ੇਪ ਹੈ ਉਹ ਕਿੱਦਾਂ ਦੀ ਹੈ. Good evening, sir. ਗੁੱਡ ਈਵਨਿੰਗ ਮੋਨਿਕਾ. ਸੋ ਦ ਨਗਮਟ ਟਰੀ. ਸੋ ਅੱਛਾ, ਇਹ ਪੂਰਾ ਪੋਰਸ਼ਨ ਪੜ੍ਹੋ ਤਾਂ ਦੇਖੋ ਇਹਦੇ ਵਿੱਚ ਕਿੱਥੇ ਆਨਸਰ ਦਿੱਤਾ ਹੋਇਆ ਸ਼ੇਪ ਬਾਰੇ. ਸੋ ਜੋ ਆਪਾਂ ਆਨਸਰ ਦੇਣਾ ਹੈ, फर्स्ट पैराग्राफ ਸਾਨੂੰ आंसर मिल जाएगा. ओवल लीड्स सर देता है. किस तरह? लाइन फोर्थ लाइन फोर्थ लाइन सर ਦਿੱਤਾ ਆਨਸਰ. ओके, फोर्थ लाइन की विच ਦਿੱਤਾ ਹੋਇਆ. The tree is thickly branched with dense of the tree is thick branched with dense foliage of tongue dark green oval leaves and produce small yellow and bell shaped flowers. So ਇਸ ਤਰ੍ਹਾਂ ਦੀ ਦੋ ਤਰ੍ਹਾਂ ਦੀ ਸ਼ੇਪ ਦੀ ਗੱਲ ਕੀਤੀ ਹੋਈ ਹੈ ਔਰ pear shaped fruits ਤਿੰਨ ਤਰ੍ਹਾਂ ਦੀ ਗੱਲ ਕੀਤੀ ਹੋਈ ਹੈ. ਸੋ पेल येलो पेयर शेप्ड फ्रूट्स है, बेल शेप्ड फ्लावर्स है ते लीव्स दी शेप की है ओवल. ओवल ठीक है. आई थिंक लिंक 2 मिनट जस्ट होल्ड करियो. सो मैंने याद नहीं है कि मैं
ਐਕਚੁਅਲੀ YouTube ਤੇ ਲਾਈਵ ਸੀਗਾ ਤੇ ਮੈਂ ਲਿੰਕ ਆਈ ਥਿੰਕ ਡਿਸਕ੍ਰਿਪਸ਼ਨ ਚ ਦਿੱਤਾ ਸੀਗਾ। ਲੈਟ ਮੀ ਚੈੱਕ। ਇਹ ਕਿੱਦਾਂ ਪਤਾ ਲੱਗੇਗਾ ਹੁਣ? ਲਿੰਕ ਆਪਾਂ ਹੋਰ ਕਿੱਦਾਂ ਸੈਂਡ ਕਰ ਸਕਦੇ? Notation. Okay, comments ਚ ਜਾ ਸਕਦੇ। ਲਿੰਕ ਜਾ ਨਹੀਂ ਰਿਹਾ ਇੱਥੋਂ। ਲਿੰਕ ਮੈਸੇਜ ਦੇ ਵਿੱਚ ਜਾਂਦਾ ਨਹੀਂ ਕੋਈ, ਜੇ ਆਪਾਂ ਸੈਂਡ ਕਰਨਾ ਹੋਵੇ? ਸਰ WhatsApp ਤੇ ਤੁਸੀਂ ਕੀਤਾ ਤਾਂ ਹੈ ਸੈਂਡ। ਨਹੀਂ WhatsApp ਤੇ ਤਾਂ ਹੈਗਾ ਹੈ, ਗਰੁੱਪ ਦੇ ਵਿੱਚ ਮੈਂ ਸੈਂਡ ਕੀਤਾ ਸੀ। ਇਨ ਕੇਸ ਜੇ ਆਪਾਂ ਸੈਂਡ ਕਰਨਾ ਹੋਵੇ YouTube ਤੇ ਤਾਂ ਸੈਂਡ ਹੋ ਜਾਂਦਾ ਹੈ। YouTube ਤੇ ਕਿੱਦਾਂ ਸੈਂਡ ਹੋਏਗਾ? ਕਾਪੀ ਪੇਸਟ ਕਰਕੇ ਦੇਖੋ ਤਾਂ। ਇਹ ਮੈਂ ਡਿਸਕ੍ਰਿਪਸ਼ਨ 'ਚ ਵੈਸੇ ਲਿੰਕ ਦਿੱਤਾ ਹੋਇਆ ਹੈ। ਆਮ ਨਾਟ ਸ਼ੋਰ ਹੁਣ ਇਹਨੂੰ ਕਿੱਦਾਂ ਯੂਜ਼ ਕਰਨਾ। ਸਰ ਚੈਟ ਉਦੋਂ ਹੀ ਓਪਨ ਹੁੰਦੀ ਜਦੋਂ ਆਪਾਂ ਵਿੱਚ ਹੁੰਨੇ ਆ ਇਹਦੇ ਮੀਟਿੰਗ ਦੇ। ਓਕੇ ਲੈਟਸ ਸੀ, ਕੋਈ ਗੱਲ ਨਹੀਂ, ਆਪਾਂ ਚੈੱਕ ਕਰਦੇ ਫਰਦਰ। ਓਕੇ ਚਲੋ ਸਟਾਰਟ ਕਰਦੇ ਹਾਂ ਆਪਾਂ, ਇਨ ਕੇਸ ਜੇ ਪੋਸੀਬਲ ਹੋਵੇ ਤਾਂ। ਇੱਥੋਂ ਸੈਂਡ ਨਹੀਂ ਹੋ ਪਾ ਰਿਹਾ। ਓਕੇ ਸੋ ਆਂਸਰ ਕੀ ਆਣਾ ਹੈ? ओवल शेप। सो ऑल शेप है OVAL, सो आंसर शुड बी OVAL। सो ਤੇ ਧਿਆਨ ਰੱਖਣਾ ਆਪਾਂ ਲੀਵਸ ਦੀ ਗੱਲ ਕੀਤੀ ਸੀਗੀ, ਐਕਚੁਅਲੀ ਆਪਾਂ ਨਾ ਹੀ ਗੱਲ ਕਰਨੀ ਸੀਗੀ ਫਲਾਵਰਸ ਦੀ ਤੇ ਨਾ ਹੀ ਗੱਲ ਕਰਨੀ ਸੀ ਫਰੂਟਸ ਦੀ, ਇਸ ਕਰਕੇ ਆਪਾਂ ਆਨਸਰ ਕੀ ਦੇਵਾਂਗੇ? ਆਲ। ਨੈਕਸਟ ਕੁਐਸਚਨ ਦਾ ਤੁਸੀਂ ਆਨਸਰ ਦੇਣਾ ਹੈ ਦ ਡੈਸ਼ ਸਰਾਊਂਡਸ ਦ ਫਰੂਟ ਐਂਡ ਪੀਕ ਓਪਨ ਵੈਨ ਐਂਡ ਬੀਕਸ ਓਪਨ ਵੈਨ ਦ ਫਰੂਟ ਇਜ਼ ਰਾਈਪ। ਰਾਈਪ ਹੁੰਦਾ ਜਦੋਂ ਫੁੱਲੀ ਮੈਚੁਰ ਹੋ ਗਿਆ, ਪੱਕ ਗਿਆ। ਸੋ ਸਰਾਊਂਡਸ ਹੁੰਦਾ ਉਹਦੇ ਆਲੇ ਦੁਆਲੇ। ਸੋ ਡੈਸ਼ ਸਰਾਊਂਡਸ ਦ ਫਰੂਟ ਐਂਡ ਬੀਕਸ ਓਪਨ ਵੈਨ ਦ ਫਰੂਟ ਇਜ਼ ਰਾਈਪ। ਤੇ ਜਿਹੜੀ ਉਹਦੀ ਬੀਕ ਹੈ, ਬੀਕ ਚੁੰਝ ਹੁੰਦੀ ਹੈ ਟਾਈਪ ਇੱਕ ਤਰ੍ਹਾਂ ਦੀ, ਉਹ ਓਪਨ ਹੋ ਜਾਂਦੀ ਹੈ ਜਦੋਂ ਫਰੂਟ ਪੂਰਾ ਪੱਕ ਜਾਂਦਾ ਹੈ। ਡੈਸ਼ ਸਰਾਊਂਡਸ ਦ ਫਰੂਟ। ਸੋ ਤੁਸੀਂ ਆਨਸਰ ਦੇਣਾ ਕੀ ਸਰਾਊਂਡ ਕਰਦਾ? ਸਰ ਬ੍ਰੇਕਸ ਆ। breaks sorry and breaks open। ਓਹੋ, ਡੈਸ਼ ਸਰਾਊਂਡਸ ਦ ਫਰੂਟ, ਕੋਈ ਚੀਜ਼ ਹੈ ਉਹ ਫਰੂਟ ਨੂੰ ਸਰਾਊਂਡ ਕਰਦੀ ਹੈ, ਐਂਡ ਬ੍ਰੇਕਸ ਓਪਨ, ਸੌਰੀ ਮਾਈ ਬੈਡ, ਬ੍ਰੇਕਸ ਓਪਨ ਹੁੰਦਾ ਹੈ ਮਤਲਬ ਉਹ ਟੁੱਟ ਕੇ ਫਿਰ ਓਪਨ ਹੋ ਜਾਂਦਾ ਹੈ ਵੈਨ ਦ ਫਰੂਟ ਇਜ਼ ਰਾਈਪ। ਹੁਣ ਸਹੀ ਹੈ? ਬਿਲਕੁਲ ਠੀਕ ਹੈ। ਓਕੇ ਦ ਡੈਸ਼ ਸਰਾਊਂਡਸ ਦ ਫਰੂਟ ਐਂਡ ਬ੍ਰੇਕਸ ਓਪਨ ਵੈਨ ਦ ਫਰੂਟ ਇਜ਼ ਰਾਈਪ। ਸੋ ਕੀ ਆਨਸਰ ਹੈ ਇਹਦਾ? ਕਿਹੜੀ ਚੀਜ਼ ਸਰਾਊਂਡ ਕਰਦੀ ਹੈ ਫਰੂਟ ਨੂੰ ਤੇ ਕਦੋਂ ਉਹ ਟੁੱਟ ਕੇ ਓਪਨ, ਇੱਥੇ ਫਿਰ ਉਹ ਟੁੱਟ ਕੇ ਓਪਨ ਹੋ ਜਾਂਦੀ ਹੈ। ਸੋ ਅੱਗੇ ਪੜੋ। ਦ ਫਰੂਟ ਇਜ਼, ਸਰ ਹਸਕ ਆਣਾ ਇਹਦਾ। ਹਾਂਜੀ ਸਰ। ਕਰੈਕਟ, ਇਹਦਾ ਆਨਸਰ ਹਸਕ ਆਣਾ ਹੈ ਕਿਉਂਕਿ ਸਰਾਊਂਡਸ ਮਤਲਬ ਇਨਕੇਸਡ। ਇਨਕੇਸਡ ਦਾ Plate ਮਤਲਬ ਕੀ ਹੁੰਦਾ ਹੈ? ਸਰਾਊਂਡ। ਕਵਰ। ਜਦੋਂ ਆਪਾਂ ਕਿਸੇ ਚੀਜ਼ ਹਾਂਜੀ ਸਰ, ਨੂੰ ਬੰਦ ਕਰਕੇ ਇਦਾਂ ਰੱਖ ਦਈਏ ਨਾ, ਤੇ ਉਹਨੂੰ ਆਪਾਂ ਕਹਿੰਦੇ ਆ, 2 ਮਿੰਟ ਮੈਂ ਪਾਸਵਰਡ 2 ਮਿੰਟ ਆਪਾਂ ਹੁਣ ਕਰਾਂਗੇ। So dash surrounds the fruit, ठीक है। So encased the flesh husk, so the fruit is encased in a flesh husk। So ਜਿਹੜਾ fruit ਹੁੰਦਾ ਹੈ ਉਹ flesh husk ਦੇ ਵਿੱਚ encased ਹੁੰਦਾ, ਮਤਲਬ ਉਹ surround ਕਰਦਾ ਹੈ, husk ਉਹਦੇ ਵਿੱਚ surround ਕਰਦਾ ਹੈ। When the fruit is ripe, the husk splits into 2 halves along a right ridge running the length of the fruit। So definitely, so ਜਿਹੜਾ ਆਨਸਰ ਆਂਦਾ ਹੈ ਉਹਦਾ ਕੀ ਹੈ? husk, HUSK। next ਹੈ the dash is used to produce the spice nugget। ਇਹ ਮੈਂ ਚਾਹੁੰਦਾ ਕਿ ਮੋਨਿਕਾ ਆਨਸਰ ਦੇਵੇ ਇਨ ਕੇਸ ਜੇ ਉਹ ਪ੍ਰੈਜ਼ੈਂਟ ਹੈ ਤਾਂ। ਠੀਕ ਹੈ। ਸੋ ਕੁਐਸਚਨ ਅਗੇਨ ਕੀ ਹੈ? the dash is used to produce the spice nugget। ਕਿਸ ਚੀਜ਼ ਨੂੰ ਯੂਜ਼ ਕੀਤਾ ਜਾਂਦਾ ਹੈ ਸਪਾਈਸ ਨਗਮੈਟ ਨੂੰ ਪ੍ਰੋਡਿਊਸ ਕਰਨ ਦੇ ਲਈ? dash is used to produce spice nugget। ਸੋ ਅਗਰ ਰੀਡ ਕਰੋ ਤੇ ਮੈਨੂੰ ਦੱਸੋ ਕੀ ਆਨਸਰ ਹੈ ਇਹਦੇ ਵਿੱਚ? ਕਿਸ ਚੀਜ਼ ਨੂੰ ਯੂਜ਼ ਕੀਤਾ ਜਾਂਦਾ ਹੈ ਸਪਾਈਸ ਨਗਮੈਟ ਨੂੰ ਪ੍ਰੋਡਿਊਸ ਕਰਨ ਦੇ ਲਈ? ਇੱਥੇ ਇੱਕ ਵਰਡ ਯੂਜ਼ ਹੋਇਆ ਪ੍ਰੋਡਿਊਸਡ, ਇੱਥੋਂ ਸਮਹਾਉ ਟਰਾਈ ਕਰੋ ਕੀ ਆਨਸਰ ਹੈ।
ਏਕਮਜੋਤ ਦਾ ਆਨਸਰ ਆਇਆ ਸੀਡ ਸੀਡ ਸਰ ਸੀਡੀ ਹੈ, ਡਰਾਈਡ ਸੀਡ। Okay, so yeah, ਪਹਿਲਾਂ ਆਪਾਂ ਚੈੱਕ ਕਰੀਏ one word ਹੈ two word, so only one word ਹੈ, so that means we'll try only one। ਠੀਕ ਹੈ, ਬੰਦਨਾ ਦਾ ਆਨਸਰ ਹੈ seed। ਅੱਛਾ, seed ਕਿਉਂ ਆਨਸਰ ਹੈ, that we need to understand। ਠੀਕ ਹੈ, ਇੱਥੇ ਇੱਕ ਵਰਡ ਯੂਜ਼ ਕੀਤਾ ਗਿਆ ਲੈਟਰ ਤੇ ਇੱਕ ਵਰਡ ਹੈ ਫਾਰਮਰ। ਸੋ ਫਾਰਮਰ ਦਾ ਮਤਲਬ ਹੁੰਦਾ ਹੈ ਫਸਟ ਤੇ ਲੈਟਰ ਦਾ ਮਤਲਬ ਹੁੰਦਾ ਹੈ ਲਾਸਟ, ਮਤਲਬ ਬਾਅਦ ਵਾਲਾ, ਜਾਂ ਜੇ ਦੋ ਹੈ ਤਾਂ ਉਹਦੇ ਵਿੱਚੋਂ ਸੈਕਿੰਡ ਵਾਲਾ ਹੋਏਗਾ, ਜਾਂ ਜੇ ਜ਼ਿਆਦਾ ਹੈ ਤਾਂ ਬਾਅਦ ਵਾਲਾ। ਉੱਥੇ ਲਿਖਿਆ these are the sources of two species, nugget and mace। so that means ਕਿੰਨੀ ਹੈ, nugget and mace। ਉਹ ਕਹਿੰਦਾ farmer means nugget being produced from the dried seed, so seed ਤੋਂ produce ਹੁੰਦਾ ਹੈ, and the later from arrel ਤੋਂ produce ਹੁੰਦਾ। that means mace ਹੈ ਉਹ arrel ਦੇ ਨਾਲ connected ਹੈ ਤੇ nugget ਕਿਹਨਾਂ connected ਹੈ, farmer means seed। ਬਿਲਕੁਲ ਥੋੜਾ ਆਨਸਰ ਸਹੀ ਹੈ, so answer is seed। ਇੱਥੇ ਆਨਸਰ ਆਣਾ ਹੈ, sorry, dash is used to produce one, so ਇੱਥੇ ਆਣਾ ਹੈ seed। The covering known as an arrel is used to produce dash, so arrel ਕਿਹਦੇ ਲਈ use ਕੀਤਾ ਜਾਂਦਾ ਹੈ, ਕੀ produce ਕਰਨ ਲਈ use ਕੀਤਾ ਜਾਂਦਾ ਹੈ। next try ਕਰੋ। ਅਜੇ ਦਾ ਆਨਸਰ ਹੈ ਮੇਸ, ਬੰਦਨਾ ਦਾ ਆਨਸਰ ਹੈ ਠੀਕ ਹੈ ਜੀ ਮੇਸ। ਬਾਕੀ ਵੀ ਟਰਾਈ ਕਰੋ ਕੀ ਆਨਸਰ ਹੈ। ਬਿਲਕੁਲ, ਕਿਉਂਕਿ ਆਪਾਂ ਦੇਖਿਆ ਸੀ ਐਰਲ ਕਿੰਨਾ ਕਨੈਕਟਡ ਹੈ, ਮੇਸ। ਸੋ ਜ਼ਗਮੈਟ ਪ੍ਰੋਡਿਊਸ ਕੀਤਾ ਜਾਂਦਾ ਹੈ ਸੀਡ ਨਾਲ ਤੇ ਮੇਸ ਕਿੰਨਾ, ਐਰਲ। ਠੀਕ ਹੈ, ਡੈਫੀਨਿਟਲੀ ਉਹਨਾਂ ਨੇ ਇਹ ਇੱਧਰ ਉੱਧਰ ਕਰਕੇ ਆਨਸਰ ਦੇ ਦਿੱਤਾ। ਇੱਧਰ ਮੇਸ ਨੂੰ ਕਨੈਕਟ ਕੀਤਾ ਸੀਡ ਨਾਲ ਤੇ ਇਹਨੂੰ ਕਨੈਕਟ ਕੀਤਾ, ਐਰਲ ਨੂੰ ਕਨੈਕਟ ਕੀਤਾ ਮੇਸ ਨਾਲ। ਨੈਕਸਟ ਹੈ ਟਰੂ ਫਾਲਸ ਨਾਟ ਗਿਵਨ। ਚੈੱਕ ਕਰਦੇ ਹਾਂ, ਟਰੂ ਫਾਲਸ ਨਾਟ ਗਿਵਨ ਕੰਪੈਰੇਟਿਵਲੀ ਸੌਖੇ ਹੁੰਦੇ ਹੈ ਯੈਸ ਨੋ ਨਾਟ ਗਿਵਨ ਤੋਂ, ਕਿਉਂਕਿ ਇਹ ਸਟੇਟਮੈਂਟ ਡਾਇਰੈਕਟਲੀ ਆਪਾਂ ਚੈੱਕ ਕਰਨੀ ਹੁੰਦੀ ਹੈ ਪੈਸੇਜ ਦੇ ਵਿੱਚੋਂ, ਉਹ ਡਾਇਰੈਕਟਲੀ ਨਾਲ ਗਿਵਨ ਹੁੰਦੀ ਹੈ। ਇਨ ਕੇਸ ਜੋ ਨਾ ਹੋ, ਜੇ ਉਹਦੇ ਨਾਲ ਮੈਚ ਕਰਦੀ ਹੈ ਟਰੂ ਹੈ, ਨਹੀਂ ਮੈਚ ਕਰਦੀ ਫਾਲਸ ਹੈ, ਤਾਂ ਉੱਦਾਂ ਨਾਟ ਗਿਵਨ ਹੈ। ਬਟ ਜੇ ਯੈਸ ਨੂੰ ਨਾਟ ਗਿਵਨ ਹੋਵੇ, ਉਹ ਰਾਈਟਰ ਦੇ ਓਪੀਨੀਅਨ ਨਾਲ ਮੈਚ ਕਰਨਾ ਹੁੰਦਾ ਹੈ ਤੇ ਰਾਈਟਰ ਦਾ ਓਪੀਨੀਅਨ ਸਾਨੂੰ ਸਮਝਣਾ ਪੈਂਦਾ ਹੈ। ਇੱਥੇ ਲਿਖਿਆ ਇਨ ਦ ਮਿਡਲ ਏਜਸ ਮੋਸਟ ਯੂਰਪੀਅਨ ਨਿਊ ਵੇਅਰ ਨਗਮੈਟ ਵਾਸ ਗਰੋਨ। ਸੋ ਇਨ ਦ ਮਿਡਲ ਏਜਸ, ਸੋ ਆਪਾਂ ਐਕਚੁਅਲੀ ਚੈੱਕ ਕਰਾਂਗੇ ਮਿਡਲ ਏਜਸ ਕਿੱਥੇ ਹੈ। ਨੈਕਸਟ ਹੈ ਦ VOC ਵਾਸ ਦ ਵਰਲਡਸ ਫਸਟ ਮੇਜਰ ਟ੍ਰੇਡਿੰਗ ਕੰਪਨੀ। ਸੋ ਇਹਦੇ ਵਿੱਚ ਤਾਂ ਸਿੱਧਾ ਹੀ ਆਪਾਂ ਨੂੰ VOC ਲੱਭਣਾ ਪਏਗਾ। ਫੋਲੋਇੰਗ ਦ ਟ੍ਰੀਟੀ ਆਫ Bermuda, the Dutch had control of all the islands where nugget grew। So basically ਇੱਥੇ ਆਪਾਂ ਜੋ ਲੱਭਣਾ ਹੈ ਉਹ ਹੈ Treaty of Bermuda। In the Middle Ages, most Europeans knew when nugget was grown। So check ਕਰਦੇ ਹਾਂ, ਆਪਾਂ start ਕਰਦੇ ਹਾਂ। ਪਹਿਲਾਂ Middle Ages check ਕਰਦੇ ਹਾਂ ਕਿੱਥੇ ਹੈ। ਚੈੱਕ ਕਰੋ Middle Ages ਦੀ ਗੱਲ ਨਾਲ ਹੀ ਹੋਈ ਹੈ। Okay, so in the Middle Ages, most Europeans knew where nugget was grown। ਸੋ ਦੱਸੋ ਇਹਦਾ ਕੀ ਆਨਸਰ ਹੈ। ਮੋਸਟ ਯੂਰਪੀਅਨਸ ਨੂੰ ਵੇਅਰ ਨਗਮੈਟ ਵਾਸ ਗਰੋਨ। ਜ਼ਿਆਦਾਤਰ ਲੋਕ ਯੂਰਪੀਅਨਸ ਨੂੰ ਪਤਾ ਸੀ ਕਿ ਨਗਮੈਟ ਕਿੱਥੇ ਗਰੋ ਕੀਤੇ ਜਾਂਦੇ ਆ, ਵੇਅਰ ਹੈ। ਸੋ ਮੋਸਟ ਯੂਰਪੀਅਨ ਨੂੰ ਵੇਅਰ ਨਗਮੈਟ ਵਾਸ ਗਰੋਨ, ਕਿੱਥੇ ਗਰੋ ਕੀਤੇ ਜਾਂਦੇ। ਸੋ ਆਪ ਪੈਸੇਜ ਪੜ੍ਹੋ, ਇਹਦੇ ਵਿੱਚ ਦੱਸੋ ਕਿ ਯੂਰਪੀਅਨਸ ਨੂੰ ਪਤਾ ਸੀ ਜ਼ਿਆਦਾਤਰ ਕਿ ਨਗਮੈਟ ਕਿੱਥੇ ਗਰੋ ਹੁੰਦੇ। ਸੋ ਫਾਲਸ ਹੈ ਦਾ ਆਨਸਰ। ਹੋਰ ਕਿਸੇ ਸੋ ਦਾ ਥਰਡ ਆਨਸਰ? ਟਾਈਮ। ਓਕੇ, ਪ੍ਰਭਜੋਤ ਦਾ ਆਨਸਰ ਆ ਰਿਹਾ ਫਾਲਸ। ਹੋਰ ਕਿਸੇ ਦਾ ਆਨਸਰ? ਮੋਨਿਕਾ ਤੁਸੀਂ ਟਰਾਈ ਕਰੋ। ਚੈੱਕ ਕਰੋ ਕੀ ਆਨਸਰ ਹੋ ਸਕਦਾ ਇਹਦਾ। Correct।
ਏਕਮਜੋਤ ਕਹ ਰਹੇ ਕਿਉਂਕਿ ਇੰਪੋर्ट ਕੀਤਾ ਸੀ ਚਲੋ ਠੀਕ ਹੈ false okay ਸੁਖਦੀਪ ਤੁਸੀਂ ਟਰਾਈ ਕਰੋ ਕੀ ਆਨਸਰ ਹੈ ਇਹਦਾ ਸਰ ਫਾਲਸ false क्यों है चलो आप एक बार चेक करते हैं throughout the period so पूरे throughout the period the Arabs were the exclusive importers of the spice to Europe exclusive मतलब ਹੁੰਦਾ ਹੈ ਕਿ ਸਿਰਫ ਤੇ ਸਿਰਫ ਅਰਬਸ ਹੀ ਇੰਪੋਰਟ ਕਰਦੇ ਸੀ ਯੂਰਪ ਦੇ ਵਿੱਚ ਸਪਾਈਸ ਹੋਰ ਕੋਈ ਨਹੀਂ ਕਰਦਾ ਸੀ they sold nugget for high prices to merchants based in Venice ਉਹ ਬੜੇ ਹਾਈ ਪ੍ਰਾਈਸਿਸ ਤੇ ਵੇਚਦੇ ਸੀ ਵਿੰਸ ਦੇ ਵਿੱਚ ਬਟ ਦੇ ਨੈਵਰ ਰਿਵੀਲਡ ਦ ਐਗਜ਼ੈਕਟ ਲੋਕੇਸ਼ਨ ਆਫ ਦ ਸੋਰਸ ਆਫ ਦਿਸ ਐਕਸਟ੍ਰੀਮਲੀ ਵੈਲਿਊਬਲ ਕਮੋਡਿਟੀ ਬਟ ਉਹਨਾਂ ਨੇ ਕਦੀ ਵੀ ਆਪਣੀ ਇਸ ਕਮੋਡਿਟੀ ਦੀ ਜਿਹੜੀ ਸੋਰਸ ਹੈ ਉਹਨੂੰ ਨਹੀਂ ਦੱਸਿਆ ਦ ਅਰਬ ਵੈਨੇਥੀਅਨ ਡੋਮੀਨੈਂਸ of that trade finally ended in 1512 when the Portuguese reached ਠੀਕ ਹੈ ਜੀ so in 1521 ਚ ਪਤਾ ਲੱਗਾ so question ਹੈ in the middle ages most Europeans knew when where nugget was grown definitely ਇਹਦਾ ਆਨਸਰ false ਹੈ ਉਹਨਾਂ ਨੂੰ ਨਹੀਂ ਪਤਾ ਸੀ ਉਹਨਾਂ ਨੇ ਕਦੀ ਰਿਵੀਲ ਹੀ ਨਹੀਂ ਕੀਤਾ ਅਰਬਸ ਨੇ next ਹੈ the VOC was the world's first major trading company VOC ਜਿਹੜਾ ਹੈ ਉਹ world ਦੀ first major trading company ਸੀ so VOC ਜੋ ਇਨਫੋਰਮੇਸ਼ਨ ਹੈ ਉਹ ਇੱਥੇ ਹੈ ਸੋ ਤੁਸੀਂ ਇਸ ਇਨਫੋਰਮੇਸ਼ਨ ਨੂੰ ਰੀਡ ਕਰਨਾ ਹੈ ਤੇ ਮੈਨੂੰ ਦੱਸਣਾ ਹੈ ਕਿ ਇਹ ਟਰੂ ਹੈ ਫਾਲਸ ਹੈ ਕਿ ਨਾਟ ਗਿਵਨ ਹੈ ਕਿ VOC ਫਸਟ ਟ੍ਰੇਡਿੰਗ ਕੰਪਨੀ ਸੀਗੀ was VOC the first trading company so VOC was the first major trading company ਕੀ ਇਹ ਸਹੀ ਹੈ ਓਕੇ ਬੰਦਨਾ ਦਾ ਆਨਸਰ ਹੈ not given ਸਰ ਨਾਟ ਗਿਵਨ okay ਪ੍ਰਭਜੋਤ ਦਾ ਆਨਸਰ ਹੈ not given ਹੋਰ ਕੋਈ ਕਰਨ ਦਾ ਆਨਸਰ ਹੈ not given ਠੀਕ ਹੈ ਸੁਖਦੀਪ ਦਾ not given ਹੋਰ okay ਏਕਮਜੋਤ ਕਹਿ ਰਿਹਾ richest ਸੀ but not first okay correct so by 1670 so a trading company better known as Dutch East India Company has found ਕੀਤੀ ਸੀ VOC ਡੱਚ ਨੇ ਫਾਊਂਡ ਕੀਤੀ ਸੀ VOC was the richest commercial operation in the world 1617 ਦੇ ਵਿੱਚ richest ਸੀ ਬਟ ਇੱਥੇ ਫਸਟ ਆਪਰੇਟਿੰਗ ਕੰਪਨੀ ਸੀ ਇੱਥੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਸੋ ਇਨ that case we could say this is not given correct next following the treaty of Bareda the Dutch had control of all the islands where nugget grew so ਜਦੋਂ ਉਹਨਾਂ ਨੇ treaty ਕਰ ਲਈ following the treaty of Bareda ਮਤਲਬ ਬਰੇਡਾ ਦੀ treaty ਤੋਂ ਬਾਅਦ ਡੱਚ ਦਾ ਕੰਟਰੋਲ ਆ ਗਿਆ ਸਾਰੇ ਆਈਲੈਂਡਸ ਦੇ ਉੱਤੇ ਜਿੱਥੇ ਨਗਮਟ ਗ੍ਰਿਊ ਕਰਦੀ ਸੀ ਜਿੱਥੇ ਨਗਮਟ ਚੱਲਦੀ ਸੀ ਸੋ ਬਰੇਟਾ treaty of Bareda ਲੱਭੋ ਕਿੱਥੇ treaty of Bareda so where is treaty of Bareda चेक करो सर नीचे है जिससे 166 लिखे ना 1660 करेक्ट सो आंसर द ट्रीटी ऑफ बरेडा ਇੱਥੇ ਆ ਗਿਆ ਓਕੇ ਸੋ ਇਹਨੂੰ ਰੀਡ ਕਰੋ ਫਿਰ ਸਾਰੀ ਇਨਫੋਰਮੇਸ਼ਨ ਨੂੰ ਆਫਟਰ ਡਿਕੇਡ ਆਫ ਫਾਈਟਿੰਗ ਫॉर ਕੰਟਰੋਲ ਇਨ ਦਿਸ ਟਾਈਨੀ ਆਈਲੈਂਡ ਕਿਹੜਾ ਟਾਈਨੀ ਆਈਲੈਂਡ ਹੈ one of the Bareda's island a silver of land called Run 3 kilometer long till less than 1 kilometer wide was under the control of British ਦੇ ਅੰਦਰ ਸੀ after decades of fighting for the control of this tiny island the Dutch and British arrived a compromise settlement the treaty of Bareda ਕਾਫੀ ਦੇਰ ਉਹ ਲੜਦੇ ਰਹੇ ਕੰਟਰੋਲ ਦੇ ਲਈ ਬਟ treaty ਹੋਈ in 1667 intent on securing their hold over every nugget so ਉਹਨਾਂ ਦੀ ਇੱਛਾ ਸੀ ਕਿ ਉਹ ਸਾਰੇ ਨਗਮਟ ਪ੍ਰੋਡਿਊਸਿੰਗ ਆਈਲੈਂਡ ਦੇ ਉੱਤੇ ਕੰਟਰੋਲ ਕਰ ਲੈਣ ਦਾ ਡੱਚ ਆਫਰਡ ਏ ਟ੍ਰੇਡ ਉਹਨਾਂ ਨੇ ਆਫਰ ਕੀਤਾ ਕੁਝ ਇਫ ਦ ਬ੍ਰਿਟਿਸ਼ ਵੁੱਡ ਗਿਵ them the island of Run they would in turn give British a distant and much less valuable island in North America ਉਹ ਨਾਰਥ ਅਮਰੀਕਾ ਚ ਉਹਨਾਂ ਨੂੰ ਆਈਲੈਂਡ ਦੇ ਦੂਗੇ the British agreed ਬ੍ਰਿਟਿਸ਼ ਨੇ ਐਗਰੀ ਕਰ ਲਿਆ that other island was Manhattan and which is now New Amsterdam became New York The Dutch now had a monopoly over the nugget trade which would last for another century. ठीक है तो ਸਾਨੂੰ ਆਨਸਰ ਪਤਾ ਲੱਗਦਾ ਕੀ ਆਨਸਰ ਹੋਏਗਾ ਫਿਰ ਇਹਦਾ ट्रू सर ਏਕਮਜੋਤ ਦਾ ਆਨਸਰ ਹੈ ਟਰੂ ਅਜੇ ਦਾ ਟਰੂ ਠੀਕ ਹੈ ਸੋ ਕੀ ਆਨਸਰ ਆਇਆ ਫਿਰ ਇਹਦਾ ਆਨਸਰ
ਡੈਫੀਨਿਟਲੀ ਟਰੂ ਆਨਸਰ ਆਣਾ ਹੈ। ਕਿਉਂ? ਕਿਉਂਕਿ ਜਿੱਦਾਂ ਹੀ ਬ੍ਰਿਟਿਸ਼ ਕੋ ਜਿਹੜਾ ਉਹ ਆਈਲੈਂਡ ਸੀਗਾ ਨਾ, ਉਹ ਉਹਨਾਂ ਨੇ ਖਰੀਦ ਲਿਆ, ਉਹਨਾਂ ਨੇ ਟ੍ਰੀਟੀ ਕਰ ਲਈ, ਤਾਂ ਫਿਰ ਉਹਨਾਂ ਦੇ ਕੋਲ ਆ ਗਿਆ। ਠੀਕ ਹੈ, ਉਹਨਾਂ ਦੀ ਮੋਨੋਪਲੀ ਹੋ ਗਈ ਉਹਦੇ ਉੱਤੇ, ਪੂਰਾ ਕੰਟਰੋਲ ਹੋ ਗਿਆ ਨਗਮੈਂਟ ਦੀ ਪ੍ਰੋਡਕਸ਼ਨ ਦੇ ਉੱਤੇ। ਹੁਣ ਜਦੋਂ ਆਪਾਂ ਆਹ ਬਲੈਂਕਸ ਨੂੰ ਸੋਲਵ ਕਰਨਾ ਹੈ, ਨੈਕਸਟ 8 ਤੋਂ ਲੈ ਕੇ 1 2 3 4 5 6 ਬਲੈਂਕਸ ਹੈ, ਆਪਾਂ ਧਿਆਨ ਰੱਖਣਾ ਹੈ ਇਹਨਾਂ ਦੀ ਹੈਡਿੰਗਸ। ਜੇ ਆਪਾਂ ਹੈਡਿੰਗਸ ਨੂੰ ਸਕਿਪ ਕਰਤਾ ਤਾਂ ਆਪਾਂ ਇਹਨੂੰ ਸਾਰੇ ਪਾਸੇ ਲੱਭਦੇ ਰਵਾਂਗੇ ਤੇ ਆਪਾਂ ਨੂੰ ਇਹ ਸਮਝ ਨਹੀਂ ਆਣਾ। ਹੁਣ ਮੈਂ ਤੁਹਾਨੂੰ ਕੁਝ ਕੁਐਸਚਨਸ ਪੁੱਛਣਾ ਚਾਹੁੰਦਾ, ਤੁਸੀਂ ਮੈਨੂੰ ਉਹਦੇ ਆਨਸਰਸ ਦੇਣੇ ਹੈ। ਠੀਕ ਹੈ, ਸੋ ਫਸਟ ਕੁਐਸਚਨ ਮੈਂ ਪੁੱਛਦਾ ਸੁਖਦੀਪ ਨੂੰ। ਸੁਖਦੀਪ, ਤੁਸੀਂ ਦੱਸਣਾ ਮੈਨੂੰ 16th ਸੈਂਚੁਰੀ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਖਤਮ ਹੁੰਦੀ ਹੈ? 16th century sir? ਹਾਂਜੀ, 16th Sir, ਸੈਂਚੁਰੀ ਕਿੱਥੋਂ ਸ਼ੁਰੂ ਹੋਏਗੀ, ਕਿੱਥੇ ਖਤਮ ਹੋਏਗੀ? sir ਜੇ ਕੋਈ ਹੋਰ ਮੈਨੂੰ ਕਮੈਂਟ 'ਚ ਦੱਸਣਾ ਚਾਹੁੰਦਾ, ਕਮੈਂਟ 'ਚ ਦੱਸ ਸਕਦੇ ਹੋ। sir 16th ਸੈਂਚੁਰੀ 1501 ਤੋਂ 1501 ਤੋਂ 1599 1599 ਠੀਕ ਹੈ, ਬਿਲਕੁਲ 1501 ਤੋਂ 1599। ਹਾਂਜੀ 1501 to 1500 ਨਹੀਂ 1501 to 1600 ਤੱਕ ਪੂਰੀ ਜਾਣੀ ਹੈ ਸੈਂਚੁਰੀ। 100 ਠੀਕ ਹੈ, ਜਿੱਦਾਂ ਕਿੱਦਾਂ ਓਕੇ। ਦੇਖੋ ਜਦੋਂ ਆਪਾਂ ਫਸਟ ਸੈਂਚੁਰੀ ਕਹੀਏ, ਸੋ ਫਸਟ ਸੈਂਚੁਰੀ ਹੈ ਉਹ ਹੋਏਗੀ 1 ਤੋਂ ਲੈ ਕੇ 100 ਸਾਲ ਤੱਕ। 100 ਜਿੱਦਾਂ ਹੀ 100 ਕੰਪਲੀਟ ਹੋ ਜਾਂਦਾ ਨਾ, ਇੱਕ ਸੈਂਚੁਰੀ ਖਤਮ ਹੋ ਜਾਂਦੀ ਹੈ। ਇਹਦੇ ਜਦੋਂ 200 ਕੰਪਲੀਟ ਹੋਏ, ਠੀਕ ਹੈ, ਉਹ 101 ਤੋਂ ਹੋਏਗਾ, ਹਨਾ। ਇਹ 2 ਸੈਂਚੁਰੀਆਂ ਹੋ ਗਈਆਂ, 2 ਸੈਂਚੁਰੀਆਂ ਮਤਲਬ 2 ਸਦੀਆਂ, ਸੋ 2 ਸੈਕਿੰਡ ਸੈਂਚੁਰੀ ਹੋ ਜਾਏਗੀ। ਇਸੇ ਤਰ੍ਹਾਂ ਜਦੋਂ 1000 ਕੰਪਲੀਟ ਹੋ ਗਏ, ਉਦੋਂ 10 ਸਦੀਆਂ ਹੋ ਜਾਣੀਆਂ, ਕਿਉਂਕਿ 1000 ਮਤਲਬ ਆ 10 100 ਹੋ ਗਏ ਨਾ, 10 into 100 1000 ਹੋ ਗਿਆ, ਸੋ 10 ਸਦੀਆਂ ਹੋ ਗਈਆਂ, ਸੋ 100 ਸਦੀਆਂ ਹੋ ਗਈਆਂ। ਇਸੇ ਤਰ੍ਹਾਂ ਸੌਰੀ 10 ਸਦੀ ਹੋ ਗਈ। ਜਦੋਂ 20ਵੀਂ ਸਦੀ ਸੀਗੀ, 20ਵੀਂ ਸਦੀ 20th ਸੈਂਚੁਰੀ 2000 ਹੋਏ ਸੀ, ਜਦੋਂ 2000 ਕੰਪਲੀਟ ਹੋ ਗਏ ਨਾ, ਸੋ 2000 ਜਦੋਂ ਕੰਪਲੀਟ ਹੋ ਗਏ, ਉਹ 20 ਸਦੀਆਂ ਹੋ ਗਈਆਂ, 20 into 100 20 ਸਦੀਆਂ ਖਤਮ ਹੋ ਗਿਆ, 21ਵੀਂ ਸਦੀ ਸ਼ੁਰੂ ਹੋ ਗਈ ਹੁਣ। ਸੋ 20ਵੀਂ ਸਦੀ ਕਿਹੜਵੀਂ ਸੀ? 1901 ਤੋਂ ਲੈ ਕੇ 2000 ਤੱਕ, ਕਿਉਂਕਿ 1919ਵੀਂ ਸਦੀ ਖਤਮ ਹੋਈ, ਉਹ ਫਿਰ 1801 ਤੋਂ ਸ਼ੁਰੂ ਹੋਈ ਹੋਏਗੀ, 19th ਸੈਂਚੁਰੀ। ਠੀਕ ਹੈ, ਸੋ ਇਹ ਯਾਦ ਰੱਖਣਾ 19th ਜਿੱਥੇ ਲਿਖਿਆ 1900, ਫਿਰ ਉਸ ਤੋਂ ਬਾਅਦ ਖਤਮ ਹੋ ਗਿਆ 1901 ਤੋਂ 20ਵੀਂ ਸਦੀ ਸ਼ੁਰੂ ਹੋ ਗਈ, ਕਿਉਂਕਿ 19 ਸੈਂਚੁਰੀਆਂ ਖਤਮ ਹੋ ਗਈਆਂ, 19 ਸਦੀਆਂ ਖਤਮ ਹੋ ਗਈਆਂ ਉਸ ਕੇਸ ਦੇ ਹਿਸਾਬ ਨਾਲ। ਸੋ ਆਪਾਂ ਯਾਦ ਰੱਖਣਾ ਹੈ, ਜੇ ਮੈਂ ਕਹਾਂ 10ਵੀਂ ਸਦੀ ਤਾਂ ਫਿਰ ਉਹ ਆਨਸਰ ਕਿੰਨਾ ਹੋਏਗਾ? ਹੁਣ ਦੱਸੋ 10ਵੀਂ ਸਦੀ ਦਾ ਆਨਸਰ ਕੀ ਹੋਏਗਾ? ਕਿੱਥੋਂ ਲੈ ਕੇ ਕਿੱਥੇ ਤੱਕ? 10ਵੀਂ ਸਦੀ ਕਿੱਥੋਂ ਲੈ ਕੇ ਕਿੱਥੇ ਤੱਕ ਹੋਏਗੀ? 1100 ਤੋਂ ਨਹੀਂ ਲਵਲੀਨ, ਗਲਤ ਹੈ। ਟਰਾਈ ਕਰੋ ਫਿਰ 10ਵੀਂ ਸਦੀ ਕਿੱਥੋਂ ਤੱਕ? 1991 ਤੋਂ ਸਰ। ਓਕੇ, ਜੇ ਕਿਸੇ ਨੇ 900 ਹਾਂਜੀ 901 ਤੋਂ ਸਰ। ਵੈਰੀ ਗੁੱਡ, 901 ਤੋਂ ਲੈ ਕੇ 1000 ਤੱਕ, ਬਿਲਕੁਲ ਸਹੀ। ਠੀਕ ਹੈ ਜੀ, ਇਹ ਸਦੀਆਂ ਦਾ ਤਾਂ ਆਪਾਂ ਥੋੜਾ ਜਿਹਾ ਧਿਆਨ ਰੱਖਣਾ ਹੈ ਕਿ 16th ਸੈਂਚੁਰੀ 17th ਸੈਂਚੁਰੀ ਹੋਏਗੀ, ਫਿਰ 1601 ਤੋਂ 1700 ਤੱਕ ਸਾਡੀ 17th ਸੈਂਚੁਰੀ ਹੋ ਜਾਏਗੀ। ਉਸ ਤੋਂ ਬਾਅਦ ਡੱਚ ਦੀ ਗੱਲ ਹੋਈ ਹੈ, ਫਿਰ 18th ਸੈਂਚੁਰੀ ਕਿੱਥੋਂ ਕਿੱਥੇ ਤੱਕ ਹੋਏਗੀ? 1701 ਤੋਂ 1800 ਤੱਕ। ਵੈਰੀ ਗੁੱਡ, 1701 ਤੋਂ ਲੈ ਕੇ 1800 ਤੱਕ। ਨਾਓ ਯੂ ਨੋ, ਜੇ ਕੋਈ ਸੈਂਚੁਰੀ ਆ ਜਾਏ। ਹੁਣ ਕੁਐਸਚਨ 'ਚ ਨਾ ਇੱਦਾਂ ਆ ਜਾਂਦਾ ਹੈ 18th ਸੈਂਚੁਰੀ, 19th ਸੈਂਚੁਰੀ, 20th ਸੈਂਚੁਰੀ, 17th ਸੈਂਚੁਰੀ, 16th ਸੈਂਚੁਰੀ, ਬਟ ਜਿਹੜੇ ਇਨਫੋਰਮੇਸ਼ਨ ਹੁੰਦੀ ਹੈ ਉਹ 'ਚ ਡਾਇਰੈਕਟਲੀ ਵੀ ਦਿੱਤਾ ਹੋ ਸਕਦਾ, ਜਿੱਦਾਂ 1621 ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿਹੜੀ ਸਦੀ ਹੈ ਇਹ 1621? ਕੋਈ ਵੀ ਦੱਸੋ। 17th ਸੈਂਚੁਰੀ 17 ਸਰ। 17 ਵੈਰੀ ਗੁੱਡ, ਠੀਕ ਹੈ। ਠੀਕ ਹੈ ਜੀ, ਸੋ ਆਪਾਂ ਸਟਾਰਟ ਕਰਨਾ ਹੈ ਇਨਫੋਰਮੇਸ਼ਨ ਮਿਡਲ ਏਜਸ ਤੋਂ। ਨਗਮੈਟ ਵਾਸ ਬ੍ਰੌਟ ਟੂ ਯੂਰਪ ਬਾਏ ਦਾ ਬ੍ਰੌਟ, ਮਤਲਬ ਬੌਟ ਹੁੰਦਾ ਖਰੀਦਣਾ, ਬ੍ਰੌਟ ਹੁੰਦਾ ਲੈ ਕੇ ਆਣਾ। ਸੋ ਨਗਮੈਟ ਵਾਸ ਬ੍ਰੌਟ ਟੂ ਯੂਰਪ ਬਾਏ ਦਾ ਡੈਸ਼। ਸੋ ਤੁਸੀਂ ਇਹਦਾ ਆਨਸਰ ਟਰਾਈ ਕਰੋ ਇੱਥੇ ਮਿਡਲ ਏਜਸ, ਇਹਨਾਂ 'ਚ ਟਰਾਈ ਕਰੋ ਕੀ ਆਨਸਰ ਆਏਗਾ। ਨਗਮੈਟ ਵਾਸ ਬ੍ਰੌਟ ਟੂ ਦ ਯੂਰਪ ਬਾਏ ਦ ਡੈਸ਼, ਕੀ ਆਨਸਰ ਆਏਗਾ? ਸਰ ਅਰਬਸ। ਓਕੇ, ਹੋਰ ਕੋਈ ਆਨਸਰ ਕਿਸੇ ਦਾ? ਅਰਬ ਸੀ currency ਓਕੇ, ਠੀਕ ਹੈ। ਸੋ ਬਿਲਕੁਲ ਇੱਥੇ ਕਿਉਂਕਿ ਲਿਖਿਆ ਹੈ ਅਰਬਸ ਵਰ ਦਾ ਐਕਸਕਲੂਸਿਵ ਇੰਪੋਰਟਰਸ ਆਫ ਦਾ ਸਪਾਈਸ ਟੂ ਯੂਰਪ। ਐਕਸਕਲੂਸਿਵ ਮਤਲਬ ਉਹੀ ਸੀਗੇ, ਹੋਰ ਕੋਈ ਸੀਗੇ ਨਹੀਂ। ਸੋ ਅਰਬਸ, ਠੀਕ ਹੈ।
ਸੋ ਇੱਥੇ ਆਪਣਾ ਆਨਸਰ ਆਣਾ ਅਰਬਸ। ਓਕੇ ਨੈਕਸਟ 9th ਤੇ ਆਪਾਂ ਜਾਣਾ ਹੈ 16th ਸੈਂਚੁਰੀ ਦੀ ਕੋਈ ਗੱਲ ਨਹੀਂ ਹੋਈ 17th ਸੈਂਚੁਰੀ ਦੀ ਠੀਕ ਹੈ ਜੀ। ਡਿਮਾਂਡ ਫॉर ਨਗਮਟ ਗ੍ਰੂ ਠੀਕ ਹੈ ਜੀ as it was believed to be effective against the disease known as the dash। ਸੋ ਇਹ ਤੁਸੀਂ ਦੱਸਣਾ ਹੈ ਕਿ ਜਿਹੜਾ ਡਿਮਾਂਡ ਹੈ ਨਗਮਟ ਦੀ ਵਧੀ ਹੈ ਕਿਉਂਕਿ ਇਹ ਮੰਨਿਆ ਜਾਂਦਾ ਸੀ ਕਿ ਇੱਕ ਇਫੈਕਟਿਵ ਹੈ ਕਿਸੇ ਬਿਮਾਰੀ ਦੇ ਅਗੇਂਸਟ ਜਿਹਦਾ ਨਾਮ ਕੀ ਸੀਗਾ ਡੈਸ਼। ਇਹ ਆਪਾਂ ਕਰਨਾ ਹੈ ਕਿਹੜੀ ਸੈਂਚੁਰੀ ਹੈ 17th। ਸੋ ਇਹਦੇ ਵਿੱਚ ਕੋਈ ਆਨਸਰ ਨਹੀਂ ਹੈ ਕਿਉਂਕਿ ਇਹ 16th ਹੈ ਇੱਥੋਂ 17 ਸ਼ੁਰੂ ਹੁੰਦੀ ਹੈ 1602। ਸੋ ਟਰਾਈ ਕਰੋ ਮੈਨੂੰ ਦੱਸੋ ਕੀ ਆਨਸਰ ਹੈ। ਸੋ ਦੱਸੋ ਕੀ ਆਨਸਰ ਹੋ ਸਕਦਾ ਹੈ। ਸਰ PLAGUE। ਕਿੱਦਾਂ ਪਤਾ ਲੱਗਾ। ਸਰ ਡਿਸੀਜ਼ ਇੱਕ ਹੈ। ਉਹ ਲਿਖਿਆ ਵੀ ਡਾਈਂਗ ਆਫ ਦਾ ਪਲੇਗ ਕਰੈਕਟ। ਸੋ ਕਾਫੀ ਜ਼ਿਆਦਾ ਹਾਂਜੀ, ਮਾਰਕ ਹਾਂਜੀ। ਠੀਕ ਹੈ ਬੰਦਨਾ ਆਨਸਰ ਵੀ ਪਲੇਗ ਹੈ ਆਪਾਂ ਇੱਕ ਵਾਰ ਪੜ੍ਹ ਲਈ ਮੈਂ ਦੇਖਿਆ ਨਹੀਂ plague। ਓਕੇ ਯੂਰਪਸ ਵਰ ਡਰਾਈਂਗ ਆਊਟ ਆਫ ਪ੍ਰੇਗ ਏ ਹਾਈਲੀ ਕੰਟੇਜੀਅਸ ਐਂਡ ਡੈਡਲੀ ਡਿਜ਼ੀਜ਼। ਬਿਲਕੁਲ ਆਨਸਰ ਤੁਹਾਡਾ ਕੀ ਜਾਏਗਾ ਪਲੇਗ PLAGUE। This is answer। ਨੈਕਸਟ ਆ ਗਿਆ ਦ ਡੱਚ ਠੀਕ ਹੈ ਇਹਦੇ ਵਿੱਚ ਆਪਾਂ ਚੈੱਕ ਕਰਾਂਗੇ ਟੁਕ ਕੰਟਰੋਲ ਆਫ ਦਾ ਬੰਦਾ ਆਈਲੈਂਡ ਬਾਂਡਾ ਆਈਲੈਂਡ ਠੀਕ ਹੈ ਰਿਸਟ੍ਰਿਕਟਡ ਨਗਮਟ ਪ੍ਰੋਡਕਸ਼ਨ ਟੂ ਅ ਫਿਊ ਏਰੀਆਸ ਠੀਕ ਹੈ ਉਹਨਾਂ ਨੇ ਫਿਊ ਏਰੀਆਸ ਤੇ ਰਿਸਟ੍ਰਿਕਟ ਕਰਤਾ ਇਸ ਬੰਦਾ ਆਈਲੈਂਡ ਨੂੰ ਕੰਟਰੋਲ ਕਰ ਲਿਆ। ਪੁੱਟ ਡੈਸ਼ ਔਨ ਨਗਮਟ ਪੁੱਟ ਮਤਲਬ ਪਾਉਣਾ ਹੁੰਦਾ ਹੈ ਨਗਮਟ ਤੇ ਕੁਛ ਪਾਉਂਦੇ ਸੀ ਟੂ ਅਵੋਇਡ ਇਟ ਬੀਇੰਗ ਕਲਟੀਵੇਟਡ ਆਊਟਸਾਈਡ ਦਾ ਆਈਲੈਂਡ ਤਾਂ ਕਿ ਉਹ ਆਈਲੈਂਡ ਤੋਂ ਬਾਹਰ ਕਿਤੇ ਕਲਟੀਵੇਟ ਨਾ ਹੋ ਸਕੇ ਠੀਕ ਹੈ ਇਹ ਤੁਸੀਂ ਟਰਾਈ ਕਰਨਾ ਹੈ ਇੱਕ ਵਾਰ। ਸੋ ਪੁੱਟ ਡੈਸ਼ ਔਨ ਨਗਮਟ ਤੇ ਕੁਛ ਪਾਉਂਦੇ ਸੀ ਟੂ ਅਵੋਇਡ ਇਟ ਬੀਇੰਗ ਕਲਟੀਵੇਟਡ ਆਊਟਸਾਈਡ ਦਾ ਆਈਲੈਂਡ ਤਾਂ ਕਿ ਉਹ ਆਈਲੈਂਡ ਤੋਂ ਬਾਹਰ ਕਲਟੀਵੇਟ ਨਾ ਹੋਏ। ਸੋ ਇੱਥੇ ਹੈ ਬੰਦਾ ਆਈਲੈਂਡ ਠੀਕ ਹੈ ਜੀ ਤੇ ਟ੍ਰੀਟੀ ਆਫ ਪਰਸਨ। ਸੋ few easily guarded areas ਆ ਗਏ। ਸੋ ਦੱਸੋ ਇਹਨਾਂ ਚੋਂ ਕੀ ਆਨਸਰ ਕਰੀਏ ਤੁਸੀਂ ਟਰਾਈ ਕਰ ਸਕਦੇ ਹੋ ਮੈਸੇजेस ਦੇ ਵਿੱਚ ਮੈਨੂੰ ਆਨਸਰ ਦੇ ਸਕਦੇ ਹੋ ਜੇ ਕੋਈ ਹੈ ਤਾਂ। ਲਾਈਮ ਸਰ LIME। ਓਕੇ ਏਕਮਜੋਤ ਦਾ ਆਨਸਰ ਆ ਗਿਆ ਹੋਰ ਬਾਕੀ ਟਰਾਈ ਕਰੋ। ਲਾਈਨ ਲਾਈਮ ਸਰ ਲਾਈਮ। ਓਕੇ ਕਰਨ ਦਾ ਆਨਸਰ ਲਾਈਮ। ਓਕੇ ਲਾਈਮ ਇੱਕ ਵਾਰ ਚੈੱਕ ਕਰਦੇ ਕਿੱਥੇ ਹੈ ਆਨਸਰ 7th ਲਾਈਨ ਚ ਸਰ। In addition, all exported documents were covered with lime to make sure there was no chance a fertile seed could be grown elsewhere would leave the island ਠੀਕ ਹੈ which could be grown elsewhere ਠੀਕ ਹੈ ਜੀ। ਇਹ ਲਾਈਨ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਉਹ ਕਹਿੰਦੇ ਹੈ ਕਿ ਉਹ ਨਗਮਟ ਨੂੰ ਕਵਰ ਕਰ ਦਿੰਦੇ ਸੀ ਲਾਈਮ ਨਾਲ ਇਹ ਪੱਕਾ ਕਰਨ ਦੇ ਲਈ ਕਿ there was no chance ਉੱਥੇ ਕੋਈ ਵੀ ਚਾਂਸ ਨਹੀਂ ਹੈ a fertile seed would leave the island ਕਿ fertile seed ਆਪਣੇ ਆਈਲੈਂਡ ਨੂੰ ਲੀਵ ਕਰੇ which could be grown elsewhere ਠੀਕ ਹੈ ਜੀ। ਸੋ ਇੱਥੇ fertile ਦਾ ਮਤਲਬ ਹੀ ਐਕਚੁਅਲੀ ਕੀ ਬਣਦਾ ਹੈ cultivated outside the island ਠੀਕ ਹੈ ਜੀ ਇਹੀ ਇਨਫੋਰਮੇਸ਼ਨ ਹੈ which could be grown elsewhere ਠੀਕ ਹੈ। ਸੋ ਉਹ ਨਹੀਂ ਚਾਹੁੰਦੇ ਸੀ ਕਿ fertile seed ਆਈਲੈਂਡ ਨੂੰ ਲੀਵ ਕਰੇ ਜਿਹੜਾ ਕਿ ਕਿਤੇ ਹੋਰ ਬਣ ਸਕੇ ਮਤਲਬ ਉੱਗ ਸਕੇ ਕਲਟੀਵੇਟ ਹੋ ਸਕੇ ਸੋ ਇਸ ਕਰਕੇ ਉਹ ਤੇ ਲਾਈਮ ਪਾ ਦਿੰਦੇ ਸੀ। ਡੈਫੀਨਿਟਲੀ ਯੂਰ ਆਨਸਰ ਇਜ਼ ਲਾਈਮ। Finally obtained the island of dash from the British ਇਹਦਾ ਆਨਸਰ ਦਿਓ ਇੱਥੇ ਨਾਮ ਆਏਗਾ ਐਕਚੁਅਲੀ ਆਈਲੈਂਡ ਦਾ finally obtained the island of dash from the British ਤੋਂ ਉਹਨਾਂ ਨੇ obtained ਕੀਤਾ ਆਈਲੈਂਡ ਟਰਾਈ ਕਰੋ ਉਹਦਾ ਕੀ ਆਨਸਰ ਹੈ। ਸੋ ਤੁਸੀਂ ਮੈਸੇਜ ਕਰ ਸਕਦੇ ਹੋ ਤੁਸੀਂ ਮੈਨੂੰ ਉੱਦਾਂ ਵੀ ਸੈਂਡ ਕਰ ਸਕਦੇ ਹੋ ਆਨਸਰ ਬੋਲ ਕੇ ਦੱਸ ਸਕਦੇ ਹੋ। ਸਰ ਰਨ RUN। ਸੋ ਸਰ ਟਾਈਨੀ ਪ੍ਰਭਜੋਤ ਦਾ ਆਨਸਰ ਹੈ ਰਨ ਕਿਹੜਾ ਆਨਸਰ ਸੀ ਹੋਰ ਸਰ ਨੈਕਸਟ ਲਾਈਨ ਸਰ ਦੋ ਲਾਈਨਾਂ ਛੱਡ ਰਨ ਦੇ British would give them the island of run।
One of the Banda Islands is silver of land called Run. N किलोमीटर लॉन्ग एंड वाइड वाज अंडर द कंट्रोल ऑफ ब्रिटिश. ठीक है, वो उन्होंने तो ले लिया सी ट्रीटी ऑफ बैंड. सो आंसर डेफिनेटली आंसर की जानता है रन, आइलैंड ऑफ रन. सो टाइनी एक मैं सॉरी आ रही है एक स्टूडेंट ने आंसर ਦਿੱਤੇ ਇਸ ਕਰਕੇ ਪੋਸੀਬਲ ਨਹੀਂ ਹੈ ਕਿਉਂਕਿ ਜਿਹੜਾ ਵਰਡ ਹੁੰਦਾ ਹੈ ਟਾਈਨੀ TINY ਉਹਦਾ ਮਤਲਬ ਹੁੰਦਾ ਸਮਾਲ. ਸੋ ਹਾਂ डेफिनेटली आइलैंड बड़ा छोटा सेगा ते आइलैंड ऑफ टाइनी ये इस करके नहीं बनेगा क्योंकि टाइनी एडजेक्टिव होंदा है, नाउन नहीं होंदा. वाज अंडर द कंट्रोल ब्रिटिश. ओके ठीक है, खत्म हो गया है नहीं है क्या अंदर. सो 18वीं सदी 1770 ते 1778 देख लिए कितने था 1770 एक 1770 है. ठीक है, कोई आंसर. नगमेट प्लांट्स वर सीक्रेटली टेकन टू डैश. सो ਇਹਦਾ आंसर ਦੱਸੋ. नगमेट प्लांट्स वर सीक्रेटली टेकन टू डैश. नगमेट प्लांट्स वर सीक्रेटली टेकन टू डैश. सो चेक करो ਕੀ आंसर है. ਇੱਥੇ ਹੀ ਹੈ, ਇਹਦੇ ਵਿੱਚ ਹੀ ਹੋਏਗਾ. नगमेट प्लांट्स वर सीक्रेटली टेकन टू डैश. ओके अजय ਦਾ आंसर आ गया. सर फर्स्ट लाइन दे लास्ट क्या MAURIT मॉरिशस. मॉरिशस ठीक है. ओके MAURITIUS. ठीक है, नेक्स्ट क्वेश्चन है हाफ द बंदा आइलैंड हाफ द बंदा आइलैंड्स नगमेट अपोस्ट्रोफी पाया मतलब ओदे ਇਹਦਾ मतलब है नगमेट्स प्लांटेशंस. सो अद्धी बंदा आइलैंड दी नगमेट प्लांटेशंस वर डिस्ट्रॉयड बाय ए डैश. ओ डिस्ट्रॉय हो गई बाय ए डैश. सो तुसी दसना है किस चीज नाल डिस्ट्रॉय हो गई. ट्राई करो. सर सुनामी. ओके बंदना दा आंसर आ गया सुनामी. कर ओके वो ट्राई करो. Tsunami. सुनामी Caused a tsunami. caused in caused. हाँ जी सर वही ओके volcanic eruption in Banda region caused a tsunami that wiped out half the Nagmat groups. ठीक. सो वाइप आउट मतलब हो गया ऑलमोस्ट खत्म कर देना, साफ कर देना. सो केने सुनामी ने. सो कोई वॉल्केनिक करप्शन हुई सी जिहदे करके एक सुनामी आई जिन्हें वाइप आउट करता हाफ द नगमेट ग्रुप्स. ठीक है, सो याद रखना है तो सुनामी आंसर नहीं आना, क्या आना है सॉरी वॉल्केनिक करप्शन ने नहीं खराब किया, सुनामी. SUNAMI सुनामी. सो दीज वर योर आंसर्स. ठीक है, सो ये सारा कंप्लीट हो गया. कंप्लीट हो गया, कोई क्वेश्चन तो नहीं मुझे. नेक्स्ट चेक करते हैं. नेक्स्ट जो टॉपिक है ड्राइवरलेस कार्स. ठीक है, सो ड्राइवरलेस कार्स. सो ਇਹਦੇ ਵਿੱਚ ਫਸਟ ਪੋਰਸ਼ਨ ਹੈ ਜਿਹੜਾ ਉਹ ਹੈ ਵਿਚ ਸੈਕਸ਼ਨ ਕੰਟੇਨ ਦਾ ਫੋਲੋਇੰਗ ਇਨਫੋਰਮੇਸ਼ਨ. ਇਹ ਲੱਭਣਾ ਹੁੰਦਾ ਹੈ ਕਿ ਇਹਨਾਂ ਚੋਂ ਕਿਹੜੀ ਇਨਫੋਰਮੇਸ਼ਨ ਕਿੱਥੇ ਹੈ. ਸੋ ਦ ਇੰਪੈਕਟ ਆਫ ड्राइवरलेस कार्स ਇਹ ਲੱਭਣਾ ਆਪਾਂ. 2 लेटर्स चूज करना ये वाला पोर्शन है, 2 लेटर्स चूज करना ये वाला पोर्शन है. खत्म. 2 4 क्वेश्चन से 4 क्वेश्चन से 8 ਤੇ 5 ਆਪਾਂ ਸਭ ਤੋਂ ਪਹਿਲਾਂ ਚੈੱਕ ਕਰਦੇ ਹਾਂ ਕਿ ਇਹਦੇ ਵਿੱਚ ਪੋਰਸ਼ਨ ਹੈ ਜਿਹੜਾ ਉਹਨੂੰ ਆਪਾਂ ਮੈਨੇਜ ਕਿੱਦਾਂ ਕਰਨਾ, ਸੋਲਵ ਕਿੱਦਾਂ ਕਰਨਾ. ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਦੇਖੀਏ. ਰੈਫਰੈਂਸ ਟੂ ਦਾ ਅਮਾਉਂਟ ਆਫ ਟਾਈਮ ਵੈਨ ਏ ਕਾਰ ਇਜ਼ ਨਾਟ ਇਨ ਯੂਜ਼. ਸੋ ਕਾਰ ਇਜ਼ ਨਾਟ ਇਨ ਯੂਜ਼, ਉਸ ਸਮੇਂ ਦੀ ਗੱਲ ਜਦੋਂ ਕਾਰ ਯੂਜ਼ 'ਚ ਨਹੀਂ ਹੈ. Mention of several advantages of driverless vehicle for individual road users. ठीक है, individual road user advantages. Reference to opportunity of choosing the most appropriate vehicle for each trip. Most appropriate vehicle for each trip. Choose करना most appropriate vehicle मतलब किस तरह ਦਾ vehicle किस trip ਦੇ ਲਈ ਵਧੀਆ ਹੈ ਉਹਨੂੰ choose ਕਰਨ ਦੀ opportunity. An estimate of how long मतलब ਕੀ ਹੈ ਇਹ time.
इट विल टेक टू ओवरकम ए नंबर ऑफ प्रॉब्लम्स। ठीक है जी, कितना समय लगेगा ओवरकम करना नंबर ऑफ प्रॉब्लम्स। A suggestion that the use of driverless car may have no effect on the number of vehicles manufactured। vehicles manufactured मतलब ਜਿਹੜੇ vehicles ਬਣਾਏ ਜਾਂਦੇ ਆ ਉੱਤੇ ਕੋਈ ਇਫੈਕਟ ਨਹੀਂ ਪਏਗਾ ਡਰਾਈਵਰਲੈਸ ਕਾਰਸ ਕਿੰਨੀਆਂ ਵੀ ਹੋਣ। ਠੀਕ ਹੈ, ਸੋ ਇਹ ਕਿਤੇ ਓਵਰਕਮ ਦਾ ਇਸ਼ੂ ਹੈ ਕਿ ਕਿੰਨਾ ਟਾਈਮ ਲੱਗੇਗਾ ਪ੍ਰੋਬਲਮਸ ਨੂੰ ਖਤਮ ਕਰਨ ਦੇ ਲਈ, ਇਹ ਕਾਈਂਡ ਆਫ ਐਂਡ ਦੇ ਵਿੱਚ ਵੀ ਹੋ ਸਕਦਾ ਕਿਉਂਕਿ ਸੋਲੂਸ਼ਨਸ ਵੀ ਹੋ ਸਕਦੇ ਹੈ। ਇੱਥੇ ਐਡਵਾਂਟੇजेस ਦੀ ਗੱਲ ਕੀਤੀ ਹੋਈ ਹੈ, ਇਹਨੂੰ ਮੈਂ ਹਾਈਲਾਈਟ ਕਰ ਲੈਣਾ ਕਿਉਂਕਿ ਆਪਾਂ ਲੱਭ ਸਕਦੇ ਹਾਂ। ਸੁਜੈਸ਼ਨ ਵਹੀਕਲਸ ਮੈਨੂਫੈਕਚਰਡ ਦੇ ਉੱਤੇ ਕੋਈ ਫਰਕ ਨਹੀਂ ਪਏਗਾ, ਸੋ ਆਪਾਂ ਇਹਨੂੰ ਵੀ ਹਾਈਲਾਈਟ ਕਰਾਂਗੇ। ਮੈਨੂਫੈਕਚਰਿੰਗ ਦੀ ਗੱਲ ਜਿੱਥੇ ਹੋਈ ਹੈ, ਟ੍ਰਿਪਸ ਦੀ ਗੱਲ ਕਿੱਥੇ ਹੋਈ ਹੈ, ਇਹ ਆਪਾਂ ਚੈੱਕ ਕਰਾਂਗੇ। ਕਾਰ ਇਜ਼ ਨਾਟ ਇਨ ਯੂਜ਼, ਉਦੋਂ ਕਿਹਦੀ ਗੱਲ ਕੀਤੀ ਹੈ। ਠੀਕ ਹੈ, ਸੋ ਉਸ ਤੋਂ ਇਲਾਵਾ ਦ ਇੰਪੈਕਟ ਆਫ ਡਰਾਈਵਰਲੈਸ ਕਾਰਸ ਹੈ ਇਹਨਾਂ ਚੋਂ, ਇਹ ਬਾਅਦ ਚੋਂ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਆਪਾਂ ਬਲੈਂਕਸ ਕਰ ਰਹੇ ਹਾਂ, ਉਹਦੇ ਨਾਲ ਹੀ ਆਪਾਂ ਫਿਰ ਇਹਨੂੰ ਟਰਾਈ ਕਰਾਂਗੇ। ਬਲੈਂਕਸ ਕੀ ਹੈ? ਫਿਗਰਸ ਫਰੋਮ ਦ ਟਰਾਂਸਪੋਰਟ ਰਿਸਰਚ ਲੈਬੋਰਟਰੀ ਇੰਡੀਕੇਟ, ਇੰਪੋਰਟੈਂਟ ਹੈ ਟਰਾਂਸਪੋਰਟ ਰਿਸਰਚ ਲੈਬੋਰਟਰੀ, ਇਹਦੀਆਂ ਫਿਗਰਸ ਵੈਲਿਊਜ਼ ਦਿੱਤੀਆਂ ਹੋਣੀਆਂ। ਇੰਡੀਕੇਟ ਦੈਟ ਮੋਸਟ ਮੋਟਰ ਐਕਸੀਡੈਂਟਸ ਆਰ ਪਾਰਸ਼ਲੀ ਡਿਊ ਟੂ ਡੈਸ਼, ਜ਼ਿਆਦਾਤਰ ਜਿਹੜੇ ਮੋਟਰ ਐਕਸੀਡੈਂਟਸ ਹੈ ਉਹ ਪਾਰਸ਼ਲੀ ਕਿਸ ਕਰਕੇ ਹੁੰਦੇ? ਡੈਸ਼ ਕਰਕੇ। ਸੋ ਦ ਇੰਟਰੋਡਕਸ਼ਨ ਆਫ ਡਰਾਈਵਰਲੈਸ ਵਹੀਕਲਸ ਵਿਲ ਰਿਜ਼ਲਟ ਇਨ ਗ੍ਰੇਟਰ ਸੇਫਟੀ। ਇਨ ਐਡੀਸ਼ਨ, ਇਸ ਤੋਂ ਇਲਾਵਾ to the direct benefit of automation, it may bring other advantages ਹੋਰ ਵੀ advantages ਹੋ ਗਈਆਂ। For example, scheme for dash will be more workable especially in towns and cities resulting in fewer cars on road। ਠੀਕ ਹੈ, ਸੋ ਪਹਿਲਾਂ ਆਪਾਂ ਲੱਭਦੇ ਹਾਂ ਟਰਾਂਸਪੋਰਟ ਰਿਸਰਚ ਲੈਬੋਰਟਰੀ। ਇਹਦੇ ਚੈੱਕ ਕਰੋ, ਟਰਾਂਸਪੋਰਟ ਰਿਸਰਚ ਲੈਬੋਰਟਰੀ ਹੈਗੀ ਹੈ, ਇਹਦੀਆਂ ਫਿਗਰਸ ਕੀ ਦੱਸਦੀਆਂ? So the figures from Transport Research Laboratory indicate that most motor accidents are partially due to dash। So ਇਹਦਾ ਮੈਨੂੰ ਆਨਸਰ ਦਿਓ, ਜ਼ਿਆਦਾਤਰ ਜਿਹੜੇ ਮੋਟਰ ਐਕਸੀਡੈਂਟਸ ਹੈ ਉਹ ਪਾਰਸ਼ਲੀ ਕਿਹਦੇ ਕਰਕੇ ਹੈ? ਸਰ ਹਿਊਮਨ ਐਰਰ। ਅੱਛਾ, ਇੱਕ ਜੋ ਦੇ ਕੁਐਸਚਨ ਪੁੱਛ ਰਿਹਾ ਕਿ ਜਿਹੜਾ ਵਿਚ ਪੈਰਾਗ੍ਰਾਫ ਕੰਟੇਨਸ ਦ ਫੋਲੋਇੰਗ ਇਨਫੋਰਮੇਸ਼ਨ ਹੈ, ਕਿੱਦਾਂ ਕਰਨਾ ਹੈ? ਆਪਾਂ ਜਿਹੜਾ ਕੁਐਸਚਨਸ ਹੈ ਨਾ, ਜਦੋਂ ਆਪਾਂ ਲਿਸਟ ਆਫ ਹੈਡ ਕਰੀਏ ਜਾਂ ਵਿਚ ਪੈਰਾਗ੍ਰਾਫ ਕੰਟੇਨਿੰਗ ਫੋਲੋਇੰਗ ਇਨਫੋਰਮੇਸ਼ਨ, ਜੇ ਆਪਾਂ ਇਹਨੂੰ ਲੱਭਣ ਬੈਠ ਜਾਾਂਗੇ ਆ ਲੱਭਿਆ ਜਾਂ ਆ ਲੱਭਿਆ, ਇਹ ਕਾਫੀ ਟਫ ਹੋ ਜਾਏਗਾ। ਇੱਕ ਪੋਰਸ਼ਨ ਆ ਹੈ ਕਿ ਐਡਵਾਂਟੇजेस ਆਪਾਂ ਲੱਭ ਸਕਦੇ ਹਾਂ ਛੇਤੀ। ਹਾਊ ਲੌਂਗ ਇਟ ਵਿਲ ਟੇਕ ਟੂ ਓਵਰਕਮ ਦ ਨੰਬਰ ਆਫ ਪ੍ਰੋਬਲਮਸ, ਕਿੰਨਾ ਟਾਈਮ ਲੱਗੇਗਾ ਐਸਟੀਮੇਸ਼ਨ। ਮੇ ਵੀ ਜੇ ਕੋਈ ਸੁਜੈਸ਼ਨ ਹੋਵੇ ਜਾਂ ਕੋਈ ਕਨਸੈਪਟ ਹੋਵੇ ਉਹ ਆਪਾਂ ਐਂਡ 'ਚ ਲੱਭ ਸਕਦੇ ਹਾਂ। ਤੇ ਇਹਦਾ ਇੱਕ ਤਰੀਕਾ ਇਹ ਹੁੰਦਾ ਜਿਵੇਂ ਕਿ ਲੈਟਸ ਸਪੋਜ਼ ਮੈਂ ਕੀ ਕਰੂੰਗਾ, देयर आर मैनी रीजनस वाई टेक्नोलॉजी, सो मोस्ट लाइकली इत्थे मैं हाईलाइट कर रहा रीजनस नूं। फस्ट पैराग्राफ इंट्रोडक्शन का होएगा, उस तो बाद रीजनस वाई बियॉन्ड देयर दीज डायरैक्ट बेनिफिट्स। ओके, इत्थे भी बेनिफिट हो सकता है। सो इत्थे किहदी गल होई है? बेनिफिट्स दी। सो मैनचेस्टर इन्वेस्टिगेशन फाइंडिंग दैट फ्यूअर दैन automation may promote other changes, may prompt other ट्रिप दी changes। गल डी च होई है, ट्रिप दी। Okay, 2 minute in vehicle manufacture, ਇਹਦੇ ਵਿੱਚ changes ਦੀ ਗੱਲ ਹੋ ਰਹੀ, ਕੀ changes ਆਉਗੇ? Let's see the number of hurdles, there are number of hurdles to overcome in delivering automation। ਠੀਕ ਹੈ, ਇੱਥੇ ਕੀ ਹੈ? hurdles, problems ਦੀ ਗੱਲ ਹੋਈ ਹੈ। there are number of hurdles to overcome the delivery, so ਇਹਦੇ ਨਾਲ portion ਆ ਜਾਏਗਾ। these include the technical difficulty। ਠੀਕ ਹੈ, there that many challenges, it is clear that there are many challenges that need to be addressed, but through robust and targeted research there can most probably conquered within the 10 years। ठीक है, ਇੱਥੇ ਆਨਸਰ ਸਾਡੇ ਕੋਲ ਆ ਰਿਹਾ ਕਿ ਕਿੰਨਾ ਟਾਈਮ ਲੱਗੇਗਾ ਸਾਨੂੰ ਉਹਨੂੰ ਕਨਕੋਰਡ ਮਤਲਬ ਹੁੰਦਾ ਜਿੱਤਣਾ, ਉਹ ਪ੍ਰੋਬਲਮਸ ਨੂੰ ਠੀਕ ਕਰਨ ਦੇ ਲਈ। ਮੋਬਿਲਿਟੀ ਵਿਲ ਚੇਂਜ ਸੱਚ ਪੋਟੈਂਸ਼ੀਅਲ ਹੈਵ। ਠੀਕ, ਸੋ ਇੱਥੇ ਐਕਚੁਅਲੀ ਸੋਲੂਸ਼ਨ ਹੈ, ਕਿੰਨੀ ਦੇਰ ਉਹਨੂੰ ਲੱਗੇਗੀ। ਸੋ ਮੈਂ ਜੇ ਇਹਦਾ ਮੇਨ ਸਮਰੀ ਦੀ ਗੱਲ ਕਰਾਂ, ਇੱਥੇ ਸੋਲੂਸ਼ਨਸ ਹੈ ਜੋ ਮੈਨੂੰ ਪੈਰਾਗ੍ਰਾਫ ਸਹੀ ਤਰ੍ਹਾਂ ਪਤਾ ਲੱਗ ਰਿਹਾ ਹੈ। ਆ ਕੀ ਹੈ? ਪ੍ਰੋਬਲਮਸ ਹੈ। ਇਹ ਨਹੀਂ ਮੈਨੂੰ ਪਤਾ, ਇਹ ਵੀ ਨਹੀਂ ਪਤਾ, ਹਲੇ ਚੈੱਕ ਕਰਾਂਗੇ ਇਹਨੂੰ ਕੀ ਹੈ। ਇੱਥੇ ਐਡਵਾਂਟੇजेस ਹੈ, ਇੱਥੇ देयर आर रीजंस ਟੈਕਨੋਲੋਜੀ ਐਡਵਾਂਸਿੰਗ ਸੋ ਫਾਸਟ। ਇੱਥੇ ਕੀ ਹੈ? ਰੀਜ਼ਨਸ ਹੈ ਟੈਕਨੋਲੋਜੀ ਦੀ ਐਡਵਾਂਸਮੈਂਟ ਦੇ। ਮੇ ਬੀ ਮੈਂ ਗਲਤ ਹੋ ਸਕਦਾ, ਬਟ ਮੋਸਟ ਲਾਈਕਲੀ ਇਹੀ ਕਨਸੈਪਟ ਇਹਦੇ ਆਲੇ ਦੁਆਲੇ ਰਿਵੋਲਵ ਕਰਨਾ ਚਾਹੀਦਾ ਹੈ। ਸੋ ਫॉर ਐਗਜ਼ਾਮਪਲ ਹੁਣ ਐਡਵਾਂਟੇजेस ਵਾਲੇ ਕਨਸੈਪਟ ਪੋਸੀਬਲ ਹੈ ਇੱਥੇ ਹੋਵੇ, ਤੇ ਓਵਰਕਮ ਵਾਲਾ ਹਾਊ ਲੌਂਗ ਵਿਲ ਇਟ ਟੇਕ ਟੂ ਓਵਰਕਮ ਦ ਨੰਬਰ ਆਫ ਪ੍ਰੋਬਲਮਸ। ਸੋ ਇਹ ਜਿਹੜਾ ਆਨਸਰ ਹੈ ਇਹ ਮੋਸਟ ਲਾਈਕਲੀ ਸਾਨੂੰ ਇੱਥੇ ਮਿਲੇਗਾ। ਸੋ ਜੀ ਆਨਸਰ ਕਿਹਦਾ ਹੋ ਗਿਆ? ਇਹਦਾ ਆਨਸਰ ਹੋ ਗਿਆ ਜੀ।
एडवांटेजेस ਕਿਹੜਾ ਸੀਗਾ ਹਲੇ ਆਪਾਂ ਉਹਦੇ ਹਾਈਪੋਥੈਟਿਕਲੀ ਲਗਾ ਰਹੇ ਹਾਂ ਸੀ ਆਪਾਂ ਹਲੇ ਚੈੱਕ ਕਰਨਾ ਸੀ ਮੈਨੂਫੈਕਚਰਡ ਦੀ ਗੱਲ ਕਿੱਥੇ ਹੋਈ ਕਾਰ ਨਾਟ ਇਨ ਯੂਜ਼ ਤੇ ਮੋਸਟ ਐਪਰੋਪ੍ਰੀਏਟ ਵਹੀਕਲ ਇਹ ਆਪਾਂ ਜਦੋਂ ਰੀਡ ਕਰਾਂਗੇ ਨਾ ਪੂਰਾ ਸੈਕਸ਼ਨ ਜਿੱਦਾਂ ਹੌਲੀ ਹੌਲੀ ਵਿੱਚ ਆਪਾਂ ਰੀਡ ਕਰਾਂਗੇ ਆਪਾਂ ਉਹਦੇ ਹਿਸਾਬ ਨਾਲ ਦੇਖਾਂਗੇ ਕਿ ਆਪਾਂ ਨੂੰ ਛੇਤੀ ਮਿਲ ਜਾ ਓਕੇ ਬੰਦਨਾ ਨੇ ਦੱਸਿਆ ਹਿਊਮਨ ਐਰਰ ਕਿਹੜਾ ਆਨਸਰ ਸੀਗਾ ਆਪਾਂ ਪਹਿਲਾਂ ਕੋਸ਼ਿਸ਼ ਕਰਨੀ ਬਲੈਂਕਸ ਨੂੰ ਸੋਲਵ ਕਰਨ ਦੀ ਬਲੈਂਕ ਸੋਲਵ ਕਰਦੇ ਕਰਦੇ ਸਾਨੂੰ ਬਹੁਤ ਡਾਟਾ ਮਿਲ ਜਾਂਦਾ ਹੈ ਪਾਰਸ਼ਲੀ ਡਿਊ ਟੂ ਠੀਕ ਹੈ ਸੋ ਲੈਬੋਰਟਰੀ ਨੇ ਦੱਸਿਆ that most accidents are partly due to dash so the introduction driver vehicles ਦੱਸੋ ਬੰਦੇ ਨਾਲ ਕਿੱਥੇ ਆਨਸਰ ਹੈ ਓਕੇ ਇੱਥੇ are demonstrated that more than 90% of road collisions involve human errors as a contributory factor and it is a primary cause of vast majority automation may help to reduce the incident of this so answer क्या है बाकी का आंसर क्या है ह्यूमन एरर डेफिनेटली आंसर की है ह्यूमन एरर नो मोर देन 2 वर्ड्स ठीक है जी HUMANERRORS errors ठीक है नेक्स्ट अभी तुसी आंसर देना है इन एडिशन टू द डायरेक्ट बेनिफिट ऑफ ऑटोमेशन देयर आर it may bring other advantages for example scheme for dash will be more workable ਖਾਸਕਰ ਸਿਟੀ ਟਾਊਨਸ ਵਿੱਚ ਇਹਨਾਂ ਘੱਟ ਕਾਰਸ ਆਉਣੀਆਂ ਕਿਹੜੀ ਸਕੀਮ ਹੋਏਗੀ ਜਿਹੜੀ ਵਰਕੇਬਲ ਹੋਏਗੀ ਸਿਟੀ ਟਾਊਨਸ ਵਿੱਚ ਆਦੇ ਡਾਇਰੈਕਟ ਬੈਨੀਫਿਟ ਹੈ beyond these direct benefits we may consider the wider implication of the transport so ਇਹਨੂੰ ਪੜੋ ਤੇ ਤੁਸੀਂ ਆਨਸਰ ਦੇਣਾ ਹੈ for example scheme for dash will be more workable ਖਾਸਕਰ ਸਿਟੀ ਟਾਊਨਸ ਵਿੱਚ ਜਿੱਦਾਂ ਘੱਟ ਕਾਰਸ ਹੋਣਗੇ ਰੋਡ ਤੇ ਕਿਹੜੀ ਸਕੀਮ ਹੈ scheme for dash will be more workable scheme for dash will be more workable scheme for dash will be more workable ਸਰ ਕਾਰ ਸ਼ੇਅਰਿੰਗ okay so answer car sharing ਆਇਆ ਇੱਕ ਤਾਂ ਬੰਦਨਾ ਦਾ ਹੋਰ ਟਰਾਈ ਕਰੋ ਤੁਹਾਡਾ ਕੀ ਆਨਸਰ ਆ ਰਿਹਾ automation means that initiative for car sharing becomes much more viable ਹੁੰਦਾ practical याद रखना feasible भी ਹੁੰਦਾ practical ਦਾ मतलब हो गया मतलब ये जाए मतलब सही है फायदेमंद है viable ਦਾ मतलब profitable भी ਹੁੰਦਾ याद रखना particularly in urban area ठीक है जी with significant level demand ठीक है the significant proportion of population choose to use shared automobile vehicles mobility demand can be met by far fewer vehicles ठीक है प्रभजोत का आंसर है कार शेयरिंग ठीक है अजय का आंसर है कार शेयरिंग और भी किसी का कोई डिफरेंट आंसर आ रहा है ऑल्दो आई थिंक दिस इज ए राइट आंसर कार शेयरिंग ਦੇ ਵਿੱਚ ਹਾਈਫਨ ਹੈ ਓਕੇ ਸੋ ਜੇ ਉਹਦੇ ਵਿੱਚ ਹਾਈਫਨ ਹੈ ਤਾਂ ਆਪਾਂ ਇੱਥੇ ਵੀ ਆਨਸਰ ਧਿਆਨ ਰੱਖਣਾ ਹਾਈਫਨ ਪਾਵਾਂਗੇ ਕਾਰ ਸ਼ੇਅਰਿੰਗ ਦੇ ਵਿੱਚ वन वर्ड हो जाएगा नेक्स्ट है ओके साढ़े को क्वेश्चन सीगा मैंशन सेवरल एडवांटेजेस ऑफ ड्राइवरलेस व्हीकल फॉर इंडिविजुअल्स कि ਇਹਦੇ ਵਿੱਚ ਇਦਾਂ ਨਾ ਹੈ ਬਹੁਤ ਸਾਰੇ ਐਡਵਾਂਟੇजेस ਤੇ ਦਿੱਤੇ ਹੋਏ ਵੈਸੇ एडवांटेजेस ਇੱਥੇ ਵੀ ਹੈਗੇ लेट्स सी चेक करांगे बाद से दोनों ऑप्शंस to okay so according to the University of Michigan so ਆਪਾਂ ਹੁਣ ਮਿਸ਼ੀਗਨ ਤੇ ਜਾਵਾਂਗੇ ट्रांसपोर्ट रिसर्च इंस्टीट्यूट देयर कुड बी 43% ज़्यादा बेटर है ਆਪਾਂ ਇਹ ਚੈੱਕ ਕਰਾਂਗੇ 43% ड्रॉप क्योंकि ये ਸਾਨੂੰ ਛੇਤੀ ਮਿਲ ਜਾਏਗਾ in dash of cars चेक करो there is 43% of dash in 43% आ गया ਇੱਥੇ ऑनरशिप सर और क्या आंसर बाकियां का क्या आंसर है so there will be 43% of dash there could be 43% drop in dash of cars Michigan Transport Institute suggests automated vehicle might reduce vehicle ownership by 43%, but that vehicle average annual mileage drop as. So key answer आएगा अजय का आंसर है ownership. Okay, so when we say
ਡੈਸ਼ ਆਫ ਕਾਰ, ਡੈਸ਼ ਆਫ ਕਾਰ। ਸੋ ਇੱਥੇ ਆਪਾਂ ਵਹੀਕਲ ਓਨਰਸ਼ਿਪ ਪੂਰਾ ਨਹੀਂ ਲਿਖਾਂਗੇ, ਕੱਲਾ ਓਨਰਸ਼ਿਪ ਲਿਖਾਂਗੇ ਕਿਉਂਕਿ ਆਫ ਕਾਰ ਪਹਿਲੇ ਲਿਖਿਆ ਹੈ। ਸੋ ਵਹੀਕਲ ਓਨਰਸ਼ਿਪ मतलब ownership of vehicle. So in certain case we can only use the word ownership. I hope ਤੁਹਾਨੂੰ ਸਮਝ ਆਇਆ। ਬਾਕੀ ਵੀ ਕੁਐਸਚਨਸ ਟਰਾਈ ਕਰੋ, ਇਦਾਂ ਹੀ ਸਿਰਫ ਬੈਠੇ ਹੋ ਕੋਈ ਗੱਲ ਨਹੀਂ, ਜੇ ਕੋਈ ਗਲਤ ਵੀ ਹੋ ਗਿਆ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਟਰਾਈ ਕਰੋ ਜੇ ਤੁਸੀਂ ਕਰ ਸਕਦੇ ਹੋ ਤਾਂ। ਨੈਕਸਟ ਕੁਐਸਚਨ ਹੈ however this would mean that the yearly dash of each car would on average be twice ਦਾ ਮਤਲਬ ਕੀ ਹੈ ਡਬਲ, yearly ਦਾ ਮਤਲਬ ਕੀ ਹੁੰਦਾ ਹੈ ਸਾਲਾਨਾ। ਸੋ ਕੀ ਹੋਏਗਾ yearly dash ਹੋਏਗਾ on an average as twice as high as it currently is, ਜਿੰਨਾ ਹੁਣ ਹੈ ਉਹਨਾਂ ਨਾਲੋਂ ਦੁੱਗਣਾ ਹੋ ਜਾਏਗਾ। ਕੀ ਹੋ ਜਾਏਗਾ ਦੁੱਗਣਾ, ਚੈੱਕ ਕਰਕੇ ਦੱਸੋ। ਸਰ ਪਹਿਲੇ ਹੀ ਦੇਤੇ ਆਨਸਰ, ਮਾਈਲੇਜ ਸਰ ਉੱਤੇ ਲਿਖਿਆ ਹੋਇਆ ਵਾਹੀਕਲਸ ਫॉर के एनुअल माइलेज डबल एज अ रिजल्ट। ਠੀਕ ਹੈ okay, ਮਾਈਲੇਜ ਆਣਾ ਸਰ ਦਾ ਆਨਸਰ। ਓਕੇ ਆਰਤੀ ਦਾ ਆਨਸਰ ਮਾਈਲੇਜ ਹੈ, ਬੰਦਨਾ ਦਾ ਮਾਈਲੇਜ ਹੈ, ਕਰਨ ਦਾ ਮਾਈਲੇਜ ਹੈ, ਜਸ਼ਨ ਦਾ ਮਾਈਲੇਜ ਹੈ, ਅਜੇ ਦਾ ਮਾਈਲੇਜ ਹੈ। ਗੁੱਡ, ਵੈਰੀ ਗੁੱਡ। ਠੀਕ ਹੈ, ਇੱਥੇ ਡਬਲ ਦਾ ਮਤਲਬ ਟਵਾਈਸ ਹੋ ਗਿਆ, ਉਹਨਾਂ ਨੇ ਸਿਨੋਨਿਮ ਯੂਜ਼ ਕੀਤਾ ਹੈ, ਤੇ ਐਨੂਅਲ ਦਾ ਮਤਲਬ ਹੋ ਗਿਆ ਈਅਰਲੀ, MILEAGE। So yearly matlab annual mileage for each car might be twice as high as so currently this would lead to something, ਇਹਦੇ ਕਰਕੇ ਇੱਦਾਂ ਹੋਏਗਾ। ਠੀਕ ਹੈ, ਅੱਗੇ ਕੋਈ ਹੈ ਨਹੀਂ। ਸੋ ਹੁਣ ਆਪਾਂ ਆ ਟਰਾਈ ਕਰ ਸਕਦੇ ਹਾਂ, ਇਹ 2 ਬੈਨੀਫਿਟਸ ਦੱਸਣੇ ਆ, ਉਹ ਤਾਂ ਆਪਾਂ ਨੂੰ ਪਤਾ ਹੈ ਕਿਹੜੇ ਪੈਰਾਗ੍ਰਾਫ ਦੇ ਵਿੱਚ ਹੈ। which 2 benefits of automated vehicle does the writer mention? car travel could enjoy considerable cost saving would be, ਚਲੋ ਪਹਿਲਾਂ ਆਪਾਂ ਦੇਖ ਲਿਆ ਉਹਨੂੰ ਫਿਰ ਦੇਖਦੇ ਹਾਂ। ਤੇ ਇਹ ਸੀਗਾ ਵਿਚ ਟੂ ਚੈਲੰਜਸ ਵਾਲਾ ਪੈਰਾ ਕਿ ਆਪਾਂ ਨੂੰ ਪਤਾ ਹੈ ਸ਼ਾਇਦ ਕਿੱਥੇ ਹੋਏਗਾ। ਚਲੋ ਪਹਿਲਾਂ ਐਡਵਾਂਟੇਜਸ ਡਾਇਰੈਕਟਰ। ਸੋ ਇੱਥੇ ਸੋ ਦਿੱਤਾ ਸੀ ਕੋਲੀਜਨ ਹਿਊਮਨ ਐਰਰ ਕਰਕੇ ਹੁੰਦੀ ਹੈ, ਇਹਨੂੰ ਛੱਡ ਦਿੰਦੇ ਆਪਾਂ। another aim is to free time people spend। ਠੀਕ ਹੈ, ਇਹ ਪੂਰਾ ਪੜੋ ਤੇ ਮੈਨੂੰ ਦੱਸੋ ਕਿ ਇਹਦਾ ਕੀ ਆਪਾਂ ਚੀਜ਼ਾਂ ਤੋਂ ਸਮਝ ਸਕਦੇ ਹਾਂ, ਕਿਹੜੇ ਕਿਹੜੇ ਆਨਸਰਸ ਆ ਸਕਦੇ। ਤੁਸੀਂ ਕਹੋ ਤਾਂ ਮੈਂ ਥੋੜਾ ਜਿਹਾ ਹੈਲਪ ਕਰਦਾ, ਮੈਂ ਪਹਿਲਾਂ ਰੀਡ ਕਰ ਦਿੰਦਾ, ਮੈਂ ਰੀਡ ਕਰਦਾ, ਤੁਸੀਂ ਦੱਸਣਾ ਕਿਹੜੇ ਦੋ ਆਨਸਰਸ ਆ। ਪਹਿਲਾਂ ਆ ਵੀ ਦੇਖ ਲਿਓ। ਵਨ ਫ੍ਰੀਕੁਐਂਟ ਸਾਈਟਡ ਮੋਟਿਵ ਇਜ਼ ਸੇਫਟੀ। ਪਹਿਲਾਂ ਕੀ ਹੈ ਸੇਫਟੀ। ਇੰਡੀਡ ਰਿਸਰਚ ਆਫ ਦ UK ਟਰਾਂਸਪੋਰਟ ਰਿਸਰਚ ਲੈਬੋਰੇਟਰੀ ਹੈਜ਼ ਡੈਮੋਨਸਟ੍ਰੇਟਡ that 90% ਹਿਊਮਨ ਐਰਰ ਕਰਕੇ ਪ੍ਰੋਬਲਮ ਹੁੰਦੀ ਹੈ, ਇਹ ਪ੍ਰਾਇਮਰੀ ਇੰਸੀਡੈਂਟ ਹੈ। ਸੋ ਸੇਫਟੀ ਨੂੰ ਇੰਪੋਰਟੈਂਟ ਕਰਨਾ। another aim is to free the time people spend driving on other purpose। ਠੀਕ ਹੈ, ਟਾਈਮ ਨੂੰ ਫ੍ਰੀ ਕਰਨਾ ਪਹਿਲੀ ਚੀਜ਼ ਇਹਦੀ ਕਰ ਲਈ ਹੈ ਸੇਫਟੀ, ਦੂਸਰਾ ਲੋਕਾਂ ਦਾ ਟਾਈਮ ਫ੍ਰੀ ਕਰਨਾ ਜਿਹੜਾ ਬਾਕੀ ਪਰਪਸ ਨਹੀਂ ਹੁੰਦਾ। ਇਫ ਦਾ ਵਹੀਕਲ ਕੈਨ ਡੂ ਸਮ ਆਲ ਦ ਡਰਾਈਵਿੰਗ। ਸੋ ਇੱਥੇ ਵੈਸੇ ਸਾਨੂੰ ਅੱਗੇ ਪੜ੍ਹਨ ਦੀ ਲੋੜ ਨਹੀਂ ਹੈ ਕਿਉਂਕਿ ਉਹਨੇ ਟਾਈਮ ਟੂ ਸੇਵ ਕਰਨ ਦੀ ਗੱਲ ਕਰ ਰਹੀ ਹੈ। ਇਟ ਮੇ ਬੀ ਪੋਸੀਬਲ ਟੂ ਬੀ ਪ੍ਰੋਡਕਟਿਵ ਐਂਡ ਸੋਸ਼ਲਾਈਜ਼ ਐਂਡ ਸਿੰਪਲੀ ਟੂ ਰਿਲੈਕਸ ਵਾਈਲ ਆਟੋਮੇਸ਼ਨ ਸਿਸਟਮ ਹੈਵ ਰਿਸਪੋਂਸਿਬਿਲਿਟੀ ਟੂ safe control of the vehicle। if the vehicle can do the driving, those who are challenged by existing mobility models such as older or disabled travelers, ठीक है जी, may be able to enjoy significant greater level of autonomy। ठीक है, वैसे ਇੱਥੇ benefits ਦਿੱਤੇ ਹੋਏ, ਸੋ ਮੈਨੂੰ ਲੱਗਦਾ ਹੈ ਇਹ ਵਾਲਾ ਜਿਹੜਾ ਆਨਸਰ ਹੈ ਨਾ, mention of several advantages to driverless vehicles for individuals road users। individual road users ਮੈਨੂੰ ਇਹ ਸੀ ਨਾਲੋਂ ਹੁਣ ਮੈਨੂੰ ਬੀ ਲੱਗਣ ਲੱਗ ਪਿਆ, ਹਾਲਾਂਕਿ ਮੈਂ ਹਲੇ ਸੀ ਪੜ੍ਹਿਆ ਨਹੀਂ, ਮੈਂ ਸੀ ਵੀ ਟਰਾਈ ਕਰੂੰਗਾ। ਠੀਕ ਹੈ, ਫਿਰ ਆਪਾਂ ਚੈੱਕ ਕਰਦੇ ਕੀ ਆਨਸਰ ਹੈ। ਮੈਨੂੰ ਵੀ ਇਸ ਕਰਕੇ ਲੱਗ ਰਿਹਾ ਇੱਥੇ ਅਨਦਰ ਰੇਮ ਲਿਖਿਆ ਹੋਇਆ, ਇੱਥੇ ਇੱਕ ਇਹਦੀ ਵੀ ਗੱਲ ਕੀਤੀ ਹੋਈ ਹੈ। ਠੀਕ ਹੈ, ਗ੍ਰੇਟਰ ਲੈਵਲ ਆਫ ਆਟੋਨੋਮੀ ਇਹਨਾਂ ਦੇ ਟਰੈਵਲ। ਠੀਕ ਹੈ, ਇੱਥੇ ਆ ਵੀ ਸੀਗਾ ਸੇਫਟੀ, ਵਨ ਫ੍ਰੀਕੁਐਂਟ ਸਾਈਟਡ ਮੋਟਿਵ। ਠੀਕ ਹੈ, ਅੱਗੇ ਦੇਖਦੇ ਕਿਉਂਕਿ ਇੱਥੇ ਜਿਹੜਾ ਲਿਖਿਆ ਨਾ ਬਿਯੋਂਡ ਥੀਸ ਡਾਇਰੈਕਟ ਬੈਨੀਫਿਟਸ, ਇਹਦਾ ਮਤਲਬ ਉੱਪਰ ਜਿਹੜਾ ਹੈ ਨਾ ਇਹ ਡਾਇਰੈਕਟ ਬੈਨੀਫਿਟਸ ਹੈ। If other benefits, we can consider wider implication of transport and safety society and how manufacturing process might need to respond as a result। ਇੱਥੇ manufacturing process ਦੀ ਵੀ ਗੱਲ ਹੋਈ ਹੈ, ਇਹਨੂੰ ਧਿਆਨ 'ਚ ਰੱਖਾਂਗੇ ਆਪਾਂ, ਇਹਨੂੰ ਕਿੱਦਾਂ ਰਿਸਪੌਂਡ ਕਰਨਾ। at present the average car spends more than 90% of its life parked। ਇਹਦਾ ਮਤਲਬ ਕੀ ਹੈ? ਓਕੇ, ਇਹਦਾ ਮਤਲਬ ਹੈ 90% ਨਾ ਗੱਡੀ ਖੜੀ ਰਹਿੰਦੀ ਹੈ, ਉਹ ਕਿਤੇ ਟਰੈਵਲ ਹੀ ਨਹੀਂ ਕਰਦੀ। अच्छा जी, car is not in use, reference to the amount of time when car is not in used।
ਬਟ ਇੱਥੇ ਟਾਈਮ ਦੀ ਗੱਲ ਨਹੀਂ, ਰੈਫਰੈਂਸ ਟੂ ਦ ਅਮਾਊਂਟ ਆਫ ਟਾਈਮ ਕਾਰ ਇਨ ਨਾਟ ਯੂਜ਼। ਫॉर द टाइम बीइंग आप ਇਹਦਾ 6C ਆਨਸਰ ਲਗਾ ਰਹੇ हैं, आई एम नॉट श्योर। सो मेरे हिसाब ਨਾਲ ਤਾਂ ਇਹ ਸਹੀ ਹੋਣੇ ਚਾਹੀਦੇ ਦੋਨੋਂ, आई थिंक सो। ਇਹ ਕਾਫੀ ਇੰਪੋਰਟੈਂਟ ਹੈ। ਸਰ ਪ੍ਰੈਜ਼ੈਂਟ ਵੀ ਤਾਂ ਲਿਖਿਆ ਆ ਕਿੱਥੇ? ਟਾਈਮ ਆਈ ਜਿੱਥੋਂ ਤੁਸੀਂ ਪੜ੍ਹਿਆ ਐਟ ਪ੍ਰੈਜ਼ੈਂਟ ਦਾ ਐਵਰੇਜ ਸਰ ਉੱਥੇ ਹੀ ਸਾਰੇ ਚ At present the average car spends more than 90% of its life ਫਿਰ ਟਾਈਮ ਹੋ parked। ਹੀ ਗਿਆ। ठीक है ठीक है ठीक है। Automation means that initiative of car parking becomes much more viable। car parking की car sharing दी हो रही है, sorry parking, and with significant travel demand, if the significant proportion of population choose to share automobile vehicles, mobility demand will be far fewer less। ਆਉਣ ਜਾਣ ਦੀ ਠੀਕ ਹੈ। ਚਲੋ ਜੋ ਵੀ ਤੁਸੀਂ ਇੱਥੇ ਪੜ੍ਹਿਆ ਮੈਨੂੰ ਇਹਨਾਂ ਚੋਂ ਆਨਸਰ ਟਰਾਈ ਕਰਕੇ ਦੱਸੋ, ਇਹਨਾਂ ਚੋਂ ਕਿਹੜੇ ਆਨਸਰ ਆਪਾਂ ਟਿਕ ਕਰੀਏ। ਮੈਨੂੰ ਫਿਕਰ ਹੈ ਕੀਤਾ ਜਾਨਿਆ। ਸੁਖਦੀਪ ਜੀ ਕੀ ਹੋਇਆ? ਅੱਛਾ ਸਰ ਮੇਰਾ ਓਕੇ। Okay. So ਦੱਸੋ ਕੀ ਆਨਸਰ ਹੋ ਗਿਆ? car travels could enjoy considerable cost saving। It would be easier to find parking space। Travelers could spend journey doing something other than driving। People who find driving physically difficult could travel independently। A reduction in the number of cars would mean a reduction in pollution। So ਕੀ ਆਨਸਰ ਟਿਕ ਕਰ ਦਿਆ ਆਪਾਂ? ਸੋ ਬੰਦਨਾ ਦਾ ਆਨਸਰ ਆ ਰਿਹਾ ਸੀ ਐਂਡ ਡੀ, ਪ੍ਰਭਜੋਤ ਦਾ ਆਨਸਰ ਹੈ ਸੀ, ਅਜੇ ਦਾ ਆਨਸਰ ਹੈ ਸੀ ਐਂਡ ਡੀ। ਓਕੇ, ਸੋ ਹੋਰ ਕੋਈ ਜੋ ਟਰਾਈ ਕਰਨਾ ਚਾਹੇ? ਹਾਂਜੀ, ਵੈਸੇ ਮੈਂ ਇੱਕ ਗੱਲ ਕਹਾਂ, ਆਪਾਂ ਜੋ ਵੀ ਬੈਨੀਫਿਟਸ ਪੜ੍ਹੇ ਉੱਤੇ ਨਾ, ਬੈਨੀਫਿਟਸ ਦੀ ਗੱਲ ਕਿਤੇ ਪੋਲਿਊਸ਼ਨ ਦੀ ਗੱਲ ਨਹੀਂ ਹੋਈ ਜੇ ਆਪਾਂ ਗੱਲ ਕਰੀਏ ਤੇ ਅਰਬਨ ਏਰੀਆ 'ਚ ਪਾਰਕਿੰਗ ਸਪੇਸ ਸੌਖੀ ਹੋ ਜਾਏਗੀ, ਮੈਨੂੰ ਇਹ ਵੀ ਨਹੀਂ ਲੱਗਦਾ, ਤਾਂ ਨਾ ਕਾਸਟ ਸੇਵਿੰਗ ਦੀ ਗੱਲ ਕੀਤੀ ਹੈ ਆਪਾਂ। ਐਕਚੁਅਲੀ ਜੇ ਪੜ੍ਹੀਏ ਨਾ ਤਾਂ ਪਹਿਲਾ ਸੀਗਾ ਟਰੈਵਲਿੰਗ ਕੁਡ ਸਪੈਂਡ ਜਰਨੀ ਵਾਈਲ ਡੂਇੰਗ ਅਦਰ ਥਿੰਗਸ, ਉਹ ਹੋਰ ਕੋਈ ਕੰਮ ਕਰ ਸਕਦੇ ਤੇ ਆ ਵੀ ਦੱਸਿਆ ਸੀ ਜਿਹੜੇ ਫਿਜ਼ੀਕਲੀ ਡਿਫਿਕਲਟ ਹੈ ਉਹ ਇੰਡੀਪੈਂਡੈਂਟਲੀ ਟਰੈਵਲ ਕਰ ਸਕਦੇ। ਵੈਸੇ ਤਿੰਨ ਆਪਾਂ ਮੇਨਲੀ ਦੇਖੇ ਆ, ਉਹ ਮੈਂ ਦੱਸ ਦਿੰਦਾ। ਪਹਿਲਾ ਸੀਗਾ ਕਿ ਸੇਫਟੀ ਵਾਲਾ, ਹਾਲਾਂਕਿ ਸੇਫਟੀ ਵਾਲਾ ਕੰਸੈਪਟ ਉਹਨਾਂ ਨੇ ਡਾਇਰੈਕਟਲੀ ਨਹੀਂ ਡਿਫਾਈਨ ਕੀਤਾ। ਆ ਟਾਈਮ ਸੀਗਾ ਅਨਦਰ ਟਾਈਮ ਫਰੀ ਦਾ ਟਾਈਮ ਪੀਪਲ ਸਪੈਂਡ ਡਰਾਈਵਿੰਗ ਫॉर ਅਦਰ ਪਰਪਸਿਸ। ਉਹ ਜਿਹੜਾ ਡਰਾਈਵ ਕਰਦੇ ਉਹਦੀ ਜਗ੍ਹਾ ਕਾਰ 'ਚ ਬੈਠਣਾ, ਆਪੇ ਗੱਡੀ ਚਲੇ ਜਾਏ ਕੁਝ ਹੋਰ ਕਰਨ। ਤੇ ਡਿਸੇਬਲ ਟਰੈਵਲਸ, ਇਹ ਕਿਸੇ ਦੀ ਹੈਲਪ ਤੋਂ ਬਿਨਾਂ। ਗ੍ਰੇਟਰ ਆਟੋਨੋਮੀ ਹੁੰਦਾ ਇੰਡੀਪੈਂਡੈਂਸ, ਉਹ ਆਰਾਮ ਨਾਲ ਆਪਣੀ ਆਜ਼ਾਦੀ ਦੇ ਹਿਸਾਬ ਨਾਲ ਚੱਲ ਸਕਦੇ, ਉਹਨਾਂ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ ਕੁਛ ਇੱਦਾਂ। ਡੈਫੀਨੇਟਲੀ ਵੈਰੀ ਗੁੱਡ। ਸੋ ਨੈਕਸਟ ਹੈ ਵਿਚ ਟੂ ਚੈਲੰਜਿਸ to automated vehicle development does the writer mention। so ਕਿਹੜੇ ਦੋ challenges ਸੀਗੇ automated vehicle transport does the writer mention, ਜਿਹੜੇ mention ਕੀਤੇ? challenges ਵਾਲਾ ਪੈਰਾਗ੍ਰਾਫ ਆਪਾਂ ਟਰਾਈ ਕਰੀਏ। hurdles ਵੀ challenges ਹੁੰਦੇ ਆ ਵੈਸੇ, but there are number of hurdles to overcome, ਇਹ ਵੀ ਹੋ ਸਕਦਾ ਹੈ। prompt other changes ਦੀ ਗੱਲ ਹੋਈ ਸੀ ਇੱਥੇ, ਇਹ ਮੈਨੂੰ ਪਤਾ ਨਹੀਂ ਹਲੇ ਪੈਰਾਗ੍ਰਾਫ ਕਿਹਦੇ ਬਾਰੇ ਹੈ। ਬੜੇ ਚੋਂ ਇੱਕ ਦੋ ਆਨਸਰ ਮੈਨੂੰ ਲੱਗਦਾ ਆ ਗਏ ਹੈ, ਬਲੈਂਕਸ ਇਸ ਚੋਂ ਸੀ, ਇਹ ਨਹੀਂ ਪੁੱਛਣ ਲੱਗੇ ਮੈਨੂੰ ਲੱਗਦਾ। ਇੱਕੋ ਪੈਰਾਗ੍ਰਾਫ 'ਚ ਦੋ ਤੋਂ ਜ਼ਿਆਦਾ ਆਨਸਰ ਨਹੀਂ ਹੋਊਗੇ। ਆਹ ਟਰਾਈ ਕਰਦੇ ਹਾਂ ਫਿਰ ਇਹੀ, ਠੀਕ ਹੈ। ਆਹ ਚੈਲੰਜਿਸ ਹੈ ਤੇ ਆਹ ਸੋਲਿਊਸ਼ਨਸ, ਠੀਕ ਹੈ। ਆਹ ਸੋਲਿਊਸ਼ਨਸ ਹੈ, ਆਪਾਂ ਪਹਿਲੇ ਦੇਖ ਲਿਆ ਸੀ, ਆਹ ਪ੍ਰੋਬਲਮਸ ਹੈ। ਸੋ ਆਹ ਪੈਰਾਗ੍ਰਾਫ ਦੇਖ ਕੇ ਪੜ੍ਹ ਕੇ ਮੈਨੂੰ ਦੱਸੋ ਕਿਹੜੀਆਂ ਦੋ ਚੈਲੰਜਿਸ ਹੈ। ਕੁਐਸਚਨ ਪੜ੍ਹਦੇ ਇੱਕ ਵਾਰ। ਵਿਚ ਟੂ ਚੈਲੰਜਿਸ ਆਟੋਮੇਟਿਡ ਡਿਵੈਲਪਮੈਂਟ ਡਜ਼ ਦਾ ਰਾਈਟਰ ਮੈਂਸ਼ਨ, ਰਾਈਟਰ ਨੇ ਕਿਹੜੇ ਦੋ ਚੈਲੰਜਿਸ ਨੂੰ ਮੈਂਸ਼ਨ ਕੀਤਾ? ਆਹ ਪੜ੍ਹੋ ਪੈਰਾਗ੍ਰਾਫ ਤੇ ਮੈਨੂੰ ਦੱਸੋ ਕੀ ਆਨਸਰ ਹੋ ਸਕਦਾ। ਦੱਸੋ ਕੀ ਆਨਸਰ ਹੈ? There are number of hurdles to overcome the automated. These include the technical difficulties in ensuring that the vehicle works relatively in the infinite range of traffic, weather and road situations it might encounter। ठीक है, ਇੱਕ ਤਾਂ ਇਹਦੀ ਨਾ ਰਿਲਾਇਬਿਲਿਟੀ ਦੇਖਣੀ ਪੈਣੀ। ਰਿਲਾਇਬਿਲਿਟੀ ਹੁੰਦਾ ਕਿ ਆਪਾਂ ਇੱਥੇ ਕਿੰਨਾ ਕੁ ਭਰੋਸਾ ਕਰ ਲਈਏ। ਸੋ ਇਹ ਇੱਕ ਟੈਕਨੀਕਲ ਡਿਫਿਕਲਟੀ ਨੂੰ ਇਨਸ਼ੋਰ ਕਰਨਾ ਪੈਣਾ ਕਿ ਜਿਹੜੇ ਵਹੀਕਲਸ ਹੈ ਨਾ, ਇਹ ਇਨਫਾਈਨਾਈਟ ਰੇਂਜ ਆਫ ਟ੍ਰੈਫਿਕ, ਮਤਲਬ ਬਹੁਤ ਜ਼ਿਆਦਾ ਜੋ ਟ੍ਰੈਫਿਕ ਹੈ ਜਾਂ ਵੈਦਰ ਦੀ ਪ੍ਰੋਬਲਮ ਹੈ ਜਾਂ ਰੋਡ ਸਿਚੁਏਸ਼ਨਸ ਇਟ ਮਾਈਟ ਇਨਕਾਊਂਟਰ, ਕਈ ਤਰ੍ਹਾਂ ਦੀਆਂ
ਉੱਥੇ ਇਹ ਕੰਮ ਕਰ ਸਕਦਾ ਹੈ, ਵਹੀਕਲ ਵਰਕਸ ਰਿਲਾਇਬਲੀ, ਇਹ ਕੰਮ ਕਰੇਗਾ। ਰੈਗੂਲੇਟਰੀ ਚੈਲੰਜਸ ਇਜ਼ ਇਨ ਅੰਡਰਸਟੈਂਡਿੰਗ ਹਾਊ ਲਾਇਬਿਲਿਟੀ ਐਂਡ enforcement might change when drivers are no longer essential for vehicle operation। अच्छा, ਰੈਗੂਲੇਟਰੀ ਚੈਲੰਜਸ ਵੀ ਹੈ ਕਿ ਅੱਛਾ ਫਿਰ ਰੂਲਸ ਐਂਡ ਰੈਗੂਲੇਸ਼ਨਸ ਦਾ ਕੀ ਕਰੀਏ ਜੇ ਬੰਦਾ ਕੋਈ ਚਲਾਉਂਦਾ ਹੀ ਨਹੀਂ ਹੈਗਾ, ਤਾਂ ਇਨਫੋਰਸਮੈਂਟ ਨੂੰ ਬਦਲਣਾ ਪਏਗਾ ਕਿਉਂਕਿ ਡਰਾਈਵਰ ਹੈ ਨਹੀਂ ਕੋਈ। ਐਂਡ ਦ societal changes that may be required for communities to trust and accept automate vehicles as being a valuable part of the mobility landscape। ਟਰਸਟ ਦਾ ਵੀ ਇਸ਼ੂ ਹੈਗਾ, ਹਾਲੇ ਟਰਸਟ ਵੀ ਨਹੀਂ ਹੈਗਾ ਨਾ ਉਹਨਾਂ ਤੇ। ਚਲੋ ਦੱਸੋ ਤਾਂ ਆਪਾਂ ਨੂੰ ਤਾਂ ਪਤਾ, ਦੇਖੋ ਟਰਾਈ ਕਰੋ, ਇਹਨਾਂ ਚੋਂ 2 ਦਿੱਤੇ ਹੋਗੇ, ਕਿਸੇ ਦਾ ਆਨਸਰ ਆਇਆ ਹਾਲੇ ਤੱਕ ਨਹੀਂ? ਓਕੇ, ਫਿਰ ਚੈੱਕ ਕਰੋ। ਮੇਕ ਸ਼ੋਰ ਦਾ ਜਨਰਲ ਪਬਲਿਕ ਹੈਜ਼ ਕੌਨਫੀਡੈਂਸ ਇਨ ਆਟੋਮੇਟਿਡ ਵਹੀਕਲ। ਅੱਛਾ ਜੀ, ਮੈਨੇਜਿੰਗ ਦਾ pace of transition from conventional to automated vehicle। pace ਹੁੰਦਾ speed, pace ਕੀ ਹੁੰਦਾ? speed ਹੁੰਦਾ pace। so pace of transition ਹੈ, ਉਹਨੂੰ ਮੈਨੇਜ ਕਰਨਾ ਕਿੰਨੀ ਫਾਸਟ ਕਿ ਪੁਰਾਣੇ ਤੋਂ not ਬਣੀ। decide how to compensate professional drivers who become redundant ਹੁੰਦਾ useless। ਕੰਪਨਸੇਟ ਹੁੰਦਾ ਮੁਆਵਜ਼ਾ, ਉਹਨਾਂ ਨੂੰ ਕੰਪਨਸੇਸ਼ਨ ਕਿੱਦਾਂ ਦੇਣਾ ਜਿਹੜੇ ਡਰਾਈਵਰਸ ਯੂਜ਼ਲੈਸ ਹੋ ਗਏ, ਮਤਲਬ ਉਹਨਾਂ ਨੂੰ ਹੁਣ ਲੋੜ ਹੀ ਨਹੀਂ ਹੈ। ਅੱਛਾ, ਬੰਦੇ ਦਾ ਆਨਸਰ ਆ ਗਿਆ ਏ ਤੇ ਈ। ਚਲੋ ਅੱਛਾ ਜੀ, ਸੈਟਿੰਗ ਅਪ ਦਾ ਇਨਫਰਾਸਟ੍ਰਕਚਰ ਟੂ ਮੇਕ ਰੋਡ ਸੂਟੇਬਲ ਫॉर ਆਟੋਮੇਟਿਡ ਵਹੀਕਲਸ। ਇਨਫਰਾਸਟ੍ਰਕਚਰ ਸੈਟਅਪ ਕਰਨਾ, ਇਨਫਰਾਸਟ੍ਰਕਚਰ ਨੂੰ ਯੂਜ਼ ਕਰਨ ਦੇ ਲਈ। ਇਹ ਕੋਈ ਗੱਲ ਤਾਂ ਹੋਈ ਨਹੀਂ। getting automated vehicles to adapt to various different driving conditions। ਚਲੋ ਆਪਾਂ ਨੂੰ ਪਤਾ ਲੱਗ ਗਿਆ ਕੀ ਆਨਸਰ, ਦੱਸੋ ਕੀ ਆਨਸਰ ਹੈ? ਅਜੇ ਦਾ ਆਨਸਰ ਏ ਹੈ, ਈ ਹੈ, ਠੀਕ ਹੈ ਜੀ, ਏ ਤੇ ਈ। ਹੋਰ ਵੀ ਕੋਈ ਕਿਸੇ ਦਾ ਆਪਸ਼ਨ ਹੈਗਾ? ਟਰਾਈ ਕਰਕੇ ਦੱਸੋ, ਮੈਸੇਜ ਕਰ ਦਿਓ ਜੇ ਕਿਸੇ ਨੇ ਕਰਨਾ ਹੈ। ਡੀ ਆਨਸਰ ਕਰਨ ਦਾ ਆਨਸਰ, ਸੌਰੀ ਪ੍ਰਭਜੋਤ ਕਰਨ ਦਾ ਆਨਸਰ ਡੀ ਹੈ। ਈ ਸਰ ਓਕੇ, ਰਾਹੁਲ ਦਾ ਆਨਸਰ ਈ ਹੈ। ਡੀ ਆਨਸਰ ਲੱਗ ਰਿਹਾ, ਸੈਟਿੰਗ ਅਪ ਇਨਫਰਾਸਟ੍ਰਕਚਰ ਟੂ ਮੇਕ ਰੋਡ ਸੂਟੇਬਲ ਫॉर ਆਟੋਮੇਟਿਡ ਵਹੀਕਲਸ। ਇਹ ਕਹਿ ਰਹੇ ਹੋ? ਓਕੇ, ਕਰਨ ਈ ਕਹਿ ਰਿਹਾ, ਪਹਿਲਾਂ ਡੀ ਕਹਿ ਰਿਹਾ। ਐਕਚੁਅਲੀ ਆਨਸਰ ਡੈਫੀਨਿਟਲੀ ਇੱਕ ਏ ਹੈ ਤੇ ਇੱਕ ਈ ਹੈ। ਉਹਦਾ ਰੀਜ਼ਨ ਕੀ ਹੈ? ਮੇਕ ਸ਼ੋਰ ਦਾ ਜਨਰਲ, ਦੇਖੋ ਇਹ 'ਚ 3 ਚੀਜ਼ਾਂ ਦੱਸੀਆਂ ਸੀ, ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਸਮਝੀਏ। ਜੇ ਤੁਸੀਂ ਉੱਪਰ ਪੜੋਗੇ ਨਾ ਚੈਲੰਜਸ, ਇੱਕ ਟਰਸਟ ਦਾ ਇਸ਼ੂ ਸੀਗਾ, ਕੌਨਫੀਡੈਂਸ ਨਹੀਂ ਹੈਗਾ। ਕਮਿਊਨਿਟੀਜ਼ ਨੂੰ ਰਿਕੁਆਇਰ ਜੇ ਚਾਹੁੰਦੇ ਆ ਕੌਨਫੀਡੈਂਸ ਹੋਵੇ ਕਿ ਉਹ ਅਸੈਪਟ ਕਰ ਲੈਣ ਕਿ ਇਹ ਵੀ ਸਾਡੇ ਵੈਲਿਊਬਲ ਪਾਰਟ ਹੈ, ਠੀਕ ਹੈ। ਇੱਕ ਸੀਗਾ ਕਿ ਲਾਅ ਇਨਫੋਰਸਮੈਂਟ ਬੋਡੀਜ਼ ਲਈ ਰੈਗੂਲੇਟਰੀ ਚੈਲੰਜਸ ਹੈ, ਠੀਕ ਹੈ। the regulatory challenges in understanding how liability and enforcement might change। ਕਿਉਂਕਿ ਹੁਣ ਕੋਈ ਚਲਾ ਨਹੀਂ ਰਿਹਾ, ਜੇ ਐਕਸੀਡੈਂਟ ਹੋਇਆ ਜਾਂ ਕੁਛ ਹੋਇਆ ਕਿਹਦੀ ਰਿਸਪੌਂਸਿਬਿਲਿਟੀ ਪਤਾ ਹੀ ਨਹੀਂ। ਸੋ ਇਹ 'ਚ ਬੜੀ ਦਿੱਕਤ ਆਏਗੀ। ਅਤੇ ਦੂਸਰਾ ਕਿ ਉਹ ਡਿਫਰੈਂਟ ਸਿਚੁਏਸ਼ਨਸ ਦੇ ਵਿੱਚ, ਡਿਫਰੈਂਟ ਕੰਡੀਸ਼ਨਸ ਦੇ ਰੋਡ ਦੇ ਵਿੱਚ ਜਿਹੜੀਆਂ ਆਉਂਦੀਆਂ, ਇਟ ਮਾਈਟ ਇਨਕਾਊਂਟਰ, ਉਹ ਜਿਹੜਾ ਇਨਕਾਊਂਟਰ ਕਰੇਗੀ ਅਤੇ ਉਹ ਕੀ ਵਹੀਕਲ ਹੈ ਜਿਹੜਾ ਸੈਲਫ ਡਰਾਈਵਿੰਗ ਹੈ ਉਹ ਕੰਮ ਕਰ ਪਾਏਗਾ ਉੱਤੇ? ਰਿਲਾਇਬਿਲਿਟੀ ਕਰ ਸਕਦੇ ਹਾਂ ਆਪਾਂ, ਕੀ ਪਤਾ ਉਹ ਸਹੀ ਢੰਗ ਨਾਲ ਨਾ ਕੰਮ ਕਰੇ। ਸੋ ਟ੍ਰੈਫਿਕ ਬਹੁਤ ਜ਼ਿਆਦਾ ਹੋਏਗੀ, ਵੈਦਰ ਕੰਡੀਸ਼ਨਸ ਬਹੁਤ ਜ਼ਿਆਦਾ। ਸੋ ਰਿਲਾਇਬਿਲਿਟੀ, ਲਾਅ ਚੇਂਜ ਹੋ ਜਾਏਗਾ ਹਿਸਾਬ ਨਾਲ, ਅਤੇ ਟਰਸਟ, ਇਹ 3 ਕੰਸੈਪਟ ਦੀ ਗੱਲ ਹੋ ਰਹੀ ਹੈ। ਸੋ ਇਸ ਕਰਕੇ ਆਪਾਂ ਜਨਰਲ ਪਬਲਿਕ ਐਜ਼ ਕੌਨਫੀਡੈਂਸ, ਸੋ ਇਹ ਵਾਲਾ ਕੰਸੈਪਟ ਆਪਾਂ ਡੈਫੀਨਿਟਲੀ ਐਡ ਕਰਾਂਗੇ। ਉਸ ਤੋਂ ਇਲਾਵਾ ਆਹ ਵਾਲਾ ਕੁਐਸਚਨ ਇਸ ਕਰਕੇ ਪਾਰਟ ਇਸ ਕਰਕੇ ਆ ਜਾਏਗਾ। ਸੋ ਵੇਰੀਅਸ ਡਰਾਈਵਿੰਗ ਕੰਡੀਸ਼ਨਸ 'ਤੇ ਉਹਨੂੰ ਪਰਫਾਰਮ ਕਰਨਾ ਪਏਗਾ। ਇਨਫਰਾਸਟ੍ਰਕਚਰ ਦੀ ਗੱਲ ਨਹੀਂ ਹੋਈ, ਇਨਫਰਾਸਟ੍ਰਕਚਰ ਨਵਾਂ ਨਹੀਂ ਬਣਾਉਣਾ, ਕਿਤੇ ਨਹੀਂ ਕਿਹਾ ਕਿ ਇਨਫਰਾਸਟ੍ਰਕਚਰ ਨਵਾਂ ਸੈਟਅਪ ਕਰਨਾ ਪਏਗਾ। ਕੰਪਨਸੇਸ਼ਨ ਕਰਨਾ ਡਰਾਈਵਰ ਨੂੰ, ਇੱਦਾਂ ਦੀ ਵੀ ਗੱਲ ਨਹੀਂ ਹੋਈ। ਅਤੇ ਮੈਨੇਜ ਦਾ ਪੇਸ ਆਫ ਟ੍ਰਾਂਜੀਸ਼ਨ, ਸੋ ਪੇਸ ਨੂੰ, ਸਪੀਡ ਨੂੰ ਮੈਨੇਜ ਕਰਨਾ ਕਿ ਕਿੰਨੀ ਛੇਤੀ ਟਰਾਂਸਫਰ ਹੋ ਜਾਏ, ਟਰਾਂਸਫਰ ਨਾ ਹੋ ਜਾਏ, ਤਾਂ ਉਹ ਵੀ ਇੱਦਾਂ ਨਹੀਂ ਹੈ। ਸੋ ਆਈ ਹੋਪ, ਇੱਕ ਨੇ ਬੀ ਈ ਆਨਸਰ ਦਿੱਤਾ ਮੋਨਿਕਾ, ਠੀਕ ਹੈ। ਈ ਆਨਸਰ ਡੈਫੀਨਿਟਲੀ ਹੈ ਬਟ ਬੀ ਨਹੀਂ ਹੈ, ਦਾ ਆਨਸਰ ਇਜ਼ ਏ। ਆਈ ਹੋਪ ਜੇ ਤੁਹਾਨੂੰ ਕਲੀਅਰ ਹੋ ਰਿਹਾ, ਜੋ ਕਨਫਿਊਜ਼ਨ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋ। ਕੋਈ ਵੀ ਸਟੂਡੈਂਟ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੁਐਸਚਨ ਪੁੱਛ ਸਕਦਾ ਹੈ ਇਫ ਦੇ ਵਾਂਟ, ਠੀਕ ਹੈ, ਕੋਈ ਇਸ਼ੂ ਨਹੀਂ। We are left with, I think these are done, these are done, these are done. We are left with ਆਹ 3 ਚੀਜ਼ਾਂ। A suggestion that the use of driverless car might have no effect on the number of vehicles manufactured, how to overcome number of problems, how long it will take। ਇਹ ਆਨਸਰ ਜੀ ਸੀਗਾ, ਆਈ ਥਿੰਕ ਡੈਫੀਨਿਟਲੀ ਇਹ ਬੀ ਸੀਗਾ, ਸੀ ਸੀਗਾ, ਆਈ ਥਿੰਕ ਇਹੀ ਹੈ ਆਨਸਰ, ਕਿਉਂਕਿ ਉੱਥੇ ਲਿਖਿਆ ਸੀ 10 ਸਾਲ ਲੱਗਣੇ ਆ ਘੱਟੋ ਘੱਟ ਉਹਨੂੰ ਮੈਨੇਜ ਕਰਨ ਦੇ ਲਈ। ਇੱਕ ਵਾਰ ਮੈਂ ਪੜ੍ਹਾ ਦਿੰਦਾ ਕਿਉਂ, ਕਿਉਂਕਿ ਆਪਾਂ ਪੜ੍ਹਿਆ ਸੀ, ਤੇ ਲਿਖਿਆ ਸੀ these can most probably be conquered, ਮਤਲਬ ਇਹਨੂੰ ਜਿੱਤਿਆ ਜਾ ਸਕਦਾ within next 10 years, ਠੀਕ ਹੈ। ਇਹ ਚੈਲੰਜਸ ਹੈ, ਇਹਨੂੰ ਐਡਰੈਸ ਕਰਨਾ। ਐਡਰੈਸ ਦਾ ਮਤਲਬ ਹੁੰਦਾ ਸੋਲਵ ਕਰਨਾ, ਫੇਸ ਕਰਨਾ। ਸੋ ਵੀ ਆਰ ਲੈਫਟ ਵਿਦ ਓਨਲੀ 2 ਆਪਸ਼ਨਸ। ਇੱਕ ਤਾਂ
ਐਡਵਾਂਟੇਜ ਹੋਈ ਹੋਵੇ ਸੌਰੀ ਮੋਸਟ ਐਪਰੋਪਰੀਏਟ ਵਹੀਕਲ ਈਚ ਟ੍ਰਿਪ ਦੇ ਲਈ ਮੋਸਟ ਐਪਰੋਪਰੀਏਟ ਵਹੀਕਲ ਕਿੱਥੇ ਦਿੱਤਾ ਹੈ ਤੇ ਯੂਜ਼ ਆਫ ਡਰਾਈਵਰਲੈਸ ਕਾਰ may have no effect on number of vehicles manufactured number of vehicles manufactured ਤੇ ਕੋਈ ਫਰਕ ਨਹੀਂ ਹੈ ਇਹ 'ਚ ਨਹੀਂ ਹੈ ਚੈਲੰਜਸ ਵਾਲੇ ਕੰਸੈਪਟ 'ਚ ਨਹੀਂ ਹੈ ਇਹਨੂੰ ਆਪਾਂ ਛੱਡ ਦੇਣਾ ਇਹਨੂੰ ਆਪਾਂ ਛੱਡ ਦੇਣਾ ਠੀਕ ਹੈ ਆਪਾਂ ਇੱਕ ਪੋਰਸ਼ਨ ਛੱਡਿਆ ਵੀ ਸੀਗਾ ਇਹ 'ਚ ਇੱਕ ਵਾਰ ਟਰਾਈ ਕਰ ਲੈਣੇ ਕੁਇਕਲੀ 30% of the vehicles currently used would be required if fully automated car sharing could be implemented 30% vehicles ਇਹਦਾ ਮਤਲਬ 70% ਚਾਹੀਦੇ ਨਹੀਂ ਹੈ if this is the case it might mean that we need manufacture far few vehicles to meet demand ਸਾਨੂੰ ਬਹੁਤ ਘੱਟ vehicles manufacture ਕਰਨੇ ਪੈਣੇ however the number of trips being taken would probably increase but trips ਹੈ ਜਿਹੜੀਆਂ ਉਹ ਵੱਧ ਜੂਗੀਆਂ partially because empty vehicles would have to be moved from one customer to the next ਕਿਉਂਕਿ ਉਹਨਾਂ ਨੇ ਘੁੰਮਣਾ ਆ ਕਾਫੀ ਜ਼ਿਆਦਾ ਮੋਡਲਿੰਗ ਵਰਕ ਬਾय ਦ ਯੂਨੀਵਰਸਿਟੀ ਆਫ ਮਿਸ਼ੀਗਨ 43% ਓਨਰਸ਼ਿਪ ਘਟ ਜਾਏਗੀ ਬਟ ਦ ਵਹੀਕਲਸ ਐਵਰੇਜ ਐਨੂਅਲ ਮਾਈਲੇਜ ਡਬਲ ਹੋ ਜਾਏਗਾ ਐਜ਼ ਅ ਕੌਨਸੀਕੁਐਂਸ ਈਚ ਵਹੀਕਲ ਵੁੱਡ ਬੀ ਯੂਜ਼ਡ ਮੋਰ ਇੰਟੈਂਸਿਵਲੀ ਐਂਡ ਮਾਈਟ ਨੀਡ ਰਿਪਲੇਸਿੰਗ ਸੂਨਰ ਤੇ ਜ਼ਿਆਦਾ ਯੂਜ਼ ਹੋਏਗਾ ਇੰਟੈਂਸਿਵਲੀ ਹੁੰਦਾ ਹੈ ਹਰੇਕ ਵਹੀਕਲ ਨੂੰ ਬਹੁਤ ਜ਼ਿਆਦਾ ਯੂਜ਼ ਕੀਤਾ ਜਾਏਗਾ ਤੇ ਉਹਦੀ ਰਿਪਲੇਸਿੰਗ ਛੇਤੀ ਹੋਏਗੀ ਦ ਫਾਸਟਰ ਰੇਟ ਆਫ ਟਰਨਓਵਰ ਮੇ ਮੀਨ ਦੈਟ ਵਹੀਕਲਸ ਪ੍ਰੋਡਕਸ਼ਨ ਵਿਲ ਨਾਟ ਨੈਸੈਸਰਲੀ ਡਿਕਰੀਜ਼ ਆਹ ਵਾਲਾ ਆਨਸਰ ਹੈ ਜਿਹੜਾ ਕਿਉਂਕਿ ਉਹ ਹਰੇਕ ਮਤਲਬ ਇੰਨਾ ਜ਼ਿਆਦਾ ਯੂਜ਼ ਹੋਊਗੇ ਕਿ ਜ਼ਿਆਦਾ ਵਹੀਕਲਸ ਦੀ ਪ੍ਰੋਡਕਸ਼ਨ ਹੈ ਵਿਲ ਨਾਟ ਨੈਸੈਸਰਲੀ ਡਿਕਰੀਜ਼ ਵਹੀਕਲਸ ਦੀ ਪ੍ਰੋਡਕਸ਼ਨ ਨਹੀਂ ਘਟੇਗੀ ਆਨਸਰ ਡੀ no effect on number of vehicles manufactured answer D so B C D A रह गया B C D E F G G हो गया E F E F E F E च ट्राई कर लेने F च कुछ ना कुछ E क्वेश्चन केड़ा रह गया reference to the opportunity choosing most appropriate vehicle each trip most appropriate vehicle trip ਦੇ ਲਈ trip campaigning trip ठीक है जी since for most of the time most of the seats in most cars are unoccupied ज़्यादातर seat unoccupied होएगा this may boost production of the smaller but more efficient range of vehicles छोटे ते बढ़िया होगे that suits the need of individuals specialized vehicles may then be available for exceptional journeys specialized worker मतलब खास तरह के vehicles होगे exceptional journeys such as going to family campaign trip or helping a son or daughter move to university I think E is your answer I think E is your answer definitely C B E G D ਕੀ ਤੁਸੀਂ ਐਗਰੀ ਕਰਦੇ ਹੋ ਇਹਨਾਂ ਜੇ ਕਰਦੇ ਹੋ ਤਾਂ ਦੱਸੋ ਯੈਸ ਓਕੇ ਅਜੇ ਕਹਿ ਰਹੇ E ਆਨਸਰ ਹੈ ਡੈਫੀਨਿਟਲੀ ਕਰੈਕਟ 16 ਦਾ E ਆਨਸਰ ਹੈ फोर्टीन 15 16 17 18 C B E G D C B E G D ठीक है सो दीज आर द आंसर्स आई होप ਤੁਹਾਨੂੰ ਪਤਾ ਲੱਗਾ ਹੁਣ ਇਹ ਚੂਜ਼ ਕਰਨਾ ਜਦੋਂ ਪੇਪਰ ਹੋ ਰਿਹਾ ਨਾ ਸੋ ਕੁਝ ਖਾਸ ਚੀਜ਼ਾਂ ਦੇ ਆਪਾਂ ਧਿਆਨ ਰੱਖਣਾ ਜਿੱਦਾਂ ਵਹੀਕਲਸ ਮੈਨੂਫੈਕਚਰ ਹੋ ਗਿਆ ਈਚ ਰਿਪਲਾਈ ਮੋਸਟ ਐਪਰੋਪਰੀਏਟ ਸਿਚੁਏਸ਼ਨ ਸੋ ਮੈਂ ਕਿਹੜੇ ਪੈਰਾਗ੍ਰਾਫਸ ਪੜ੍ਹੇ ਹੀ ਨਹੀਂ ਮੈਨੂੰ ਪਤਾ ਸੀ ਕਿਉਂਕਿ 2 ਪੈਰਾਗ੍ਰਾਫਸ ਬਚੇ ਸੀ ਸੋ ਮੈਂ C ਦੁਬਾਰਾ ਨਹੀਂ ਪੜੂੰਗਾ B ਦੁਬਾਰਾ ਨਹੀਂ ਪੜੂੰਗਾ E ਦੁਬਾਰਾ ਸੌਰੀ E ਤਾਂ ਪੜਾਂਗੇ G ਦੁਬਾਰਾ ਨਹੀਂ ਪੜੂੰਗਾ ਤੇ ਇਹਦੇ ਵਿੱਚ ਪ੍ਰੋਬਲਮਸ ਤੇ ਕਿਸੇ ਦੇ ਵਿੱਚ ਸੁਜੈਸ਼ਨਸ ਦਿੱਤੇ ਹੋਏ ਸੀ ਜਾਂ ਐਡਵਾਂਟੇजेस ਦਿੱਤੀਆਂ ਹੋਈਆਂ ਸੀ ਉਹ ਪੜਨ ਦੀ ਲੋੜ ਨਹੀਂ ਹੈ ਠੀਕ ਹੈ ਆਰਤੀ ਕਰੇ ਠੀਕ ਹੈ ਓਕੇ ਓਕੇ ਸੋ ਆਈ ਹੋਪ ਤੁਹਾਨੂੰ ਸਮਝ ਆਇਆ ਦੇਖੋ ਆਪਾਂ ਆਹ ਵਾਲਾ ਜਿਹੜਾ ਪੋਰਸ਼ਨ ਹੈ ਰੀਡਿੰਗ ਪੈਰਾਗ੍ਰਾਫਸ ਵਿਚ ਸੈਕਸ਼ਨ ਕੰਟੇਨ ਦਾ ਫੋਲੋਇੰਗ ਇਨਫੋਰਮੇਸ਼ਨ ਪੈਰਾਗ੍ਰਾਫ ਕੰਟੇਨ ਦਾ ਫੋਲੋਇੰਗ ਇਨਫੋਰਮੇਸ਼ਨ ਇਹ ਆਪਾਂ ਪਹਿਲਾਂ ਨਹੀਂ ਕੀਤਾ ਆਪਾਂ ਐਕਚੁਅਲੀ ਪਹਿਲਾਂ ਕੁਐਸਚਨਸ ਬਾਕੀ ਕੀਤੇ ਆਪਾਂ ਪਹਿਲਾਂ ਆਹ ਕੰਪਲੀਟ ਕਰ ਲਿਆ ਠੀਕ ਹੈ ਇਹਨੂੰ ਆਪਾਂ ਸਟਾਰਟਿੰਗ 'ਚ ਅੰਡਰਲਾਈਨ ਜ਼ਰੂਰ ਕਰ ਲੈਣਾ ਕਿਉਂਕਿ ਕੋਈ ਨਾ ਕੋਈ ਇਨਫੋਰਮੇਸ਼ਨ ਪੜ੍ਹਦੇ ਹੋਏ ਸਾਨੂੰ ਮਿਲ ਜਾਏਗੀ ਜੇ 'ਚੋਂ 1 2 ਜਾਂ 3 ਕੁਐਸਚਨਸ ਵੀ ਸਾਡੇ ਹੋ ਗਏ ਦੈਟ ਇਜ਼ ਬੈਟਰ ਐਕਚੁਅਲੀ ਤੇ ਆਪਾਂ ਆਹ ਵਾਲੇ ਕੁਐਸਚਨਸ ਕਰ ਲਏ ਇਹ ਆਪਾਂ ਤਾਂ ਹੀ ਕਰ ਪਾਵਾਂਗੇ ਜੋ ਜਿੱਦਾਂ ਇੱਥੇ ਲਿਖਿਆ ਸੀ ਵਿਚ ਟੂ ਬੈਨੀਫਿਟ ਸੋ you need to understand ਕਿ benefits ਕਿੱਥੇ ਲਿਖਿਆ which two challenges ਠੀਕ ਹੈ which two advantages which two reasons ਐਦਾ ਜੇ ਦਿੱਤਾ ਹੋਇਆ ਹੈ ਠੀਕ ਹੈ ਇਹਦੇ 2 ਫਾਇਦੇ ਕੀ ਹੈ ਇਹਦੇ ਨੁਕਸਾਨ ਕੀ ਹੈ ਇਹਦੇ ਕਿਹੜੇ 2 ਇਹ ਫੀਚਰਸ ਹੈ ਠੀਕ ਹੈ ਸੋ ਜੇ ਇਹ ਤੁਹਾਨੂੰ ਇਸ ਤਰ੍ਹਾਂ ਦਾ ਕੁਐਸਚਨ ਆਉਂਦਾ you need to understand ਕਿ ਫੀਚਰਸ ਜਿਹੜਾ ਵਰਡ ਹੈ ਉਹ ਕਿਹੜੇ ਪੈਰਾਗ੍ਰਾਫ 'ਚ ਦਿੱਤਾ ਕਿਉਂਕਿ ਇੱਕੋ ਹੀ ਪੈਰਾਗ੍ਰਾਫ ਹੋਏਗਾ ਜਿਹਦੇ ਵਿੱਚ ਇਹ ਐਕਚੁਅਲੀ 2-3 ਇਕੱਠੇ ਦਿੱਤੇ ਹੋਗੇ ਤੇ ਲਾਈਨ ਵਾਈਜ਼ ਹੋਗੇ ਤੇ ਫਸਟ ਸੈਕੰਡ ਥਰਡ ਤੇ ਫਾਈਨਲੀ ਐਦਾਂ ਕੁਝ ਲਿਖਿਆ ਹੋਏਗਾ ਸੋ ਇਹ ਹੈਲਪ ਕਰਦੇ ਸਾਨੂੰ ਆਇਡੈਂਟੀਫਾਈ ਕਰਨ ਦੇ ਲਈ ਸੋ ਫੀਚਰਸ ਹੋ ਸਕਦੇ ਹੈ ਐਡਵਾਂਟੇजेस ਹੋ ਸਕਦੇ ਹੈ ਡਿਸਐਡਵਾਂਟੇजेस ਹੋ ਸਕਦੇ ਹੈ ਰੀਜ਼ਨਸ ਹੋ ਸਕਦੇ ਹੈ ਠੀਕ ਹੈ ਸੋਲਿਊਸ਼ਨਸ ਹੋ ਸਕਦੇ ਹੈ ਸੋ ਇਸ ਤਰ੍ਹਾਂ ਉਹ ਇਹਦੇ 2 ਹੋ ਗਏ ਕੁਐਸਚਨ 2 ਇਹਦੇ ਹੋ ਗਏ 2 ਇਹਦੇ ਹੋ ਗਏ 2 ਇਹਦੇ ਹੋ ਗਏ 2 ਇਹਦੇ ਹੋ ਗਏ ਠੀਕ ਹੈ ਸੋ ਇਸ ਤਰ੍ਹਾਂ ਮਿਕਸ ਕਰਕੇ ਉਹ ਕੁਐਸਚਨਸ ਨੂੰ ਪੁੱਟ ਕਰ ਸਕਦੇ ਹੈ ਤੇ ਆਪਾਂ ਉੱਤੇ ਥੋੜ੍ਹਾ ਜਿਹਾ ਧਿਆਨ ਦੇ ਕੇ ਦੇਖ ਸਕਦੇ ਹਾਂ ਕਿ ਕਿੱਦਾਂ ਉਹਨੂੰ ਸੋਲਵ ਕਰਨਾ ਹੈ
ਪੈਰਾਗ੍ਰਾਫ ਕੰਟੇਨਿੰਗ ਇਨਫੋਰਮੇਸ਼ਨ ਆਪਾਂ ਐਂਡ 'ਚ ਕਰਾਂਗੇ। ਆਲਦੋ ਤੁਸੀਂ ਪਹਿਲਾਂ ਵੀ ਕਰ ਸਕਦੇ ਹੋ, ਬਟ ਆਈ ਥਿੰਕ ਜਦੋਂ ਤੁਸੀਂ ਆਹ ਪੜ੍ਹਦੇ ਰਹੋਗੇ ਨਾ ਰੈਗੂਲਰਲੀ ਤਾਂ ਤੁਹਾਨੂੰ ਆ ਵੀ ਸਮਹਾਉ ਵਿੱਚ ਦੇਖਣ ਨੂੰ ਮਿਲ ਜਾਏਗਾ, ਅਤੇ ਆ ਵੀ ਤੁਹਾਨੂੰ ਵਿੱਚ ਇਹ ਸਾਨੂੰ ਐਕਚੁਅਲੀ ਤੁਹਾਨੂੰ ਵਿੱਚ ਦੇਖਣ ਨੂੰ ਮਿਲ ਜਾਏਗਾ। ਸੌਰੀ, ਆਹ ਤਾਂ ਤੁਸੀਂ ਉੱਥੇ ਦੇਖਣਾ ਜਿੱਥੇ ਟੌਪਿਕ ਕਿੱਥੇ ਹੈ, ਕਿੱਥੇ ਉਹ ਫਿੱਟ ਬੈਠ ਰਿਹਾ, ਤਾਂ ਕਿ ਤੁਸੀਂ ਉਹ ਸਮਝ ਪਾਓ। ਸੋ ਨੈਕਸਟ ਜਿਹੜਾ ਮੈਸੇਜ ਹੈ ਉਹ ਆਪਾਂ ਫਿਰ ਕੱਲ੍ਹ ਕਰਾਂਗੇ। ਆਈ ਹੋਪ ਤੁਹਾਨੂੰ ਸਮਝ ਆਇਆ। ਜੇ ਕੋਈ ਕੁਐਰੀ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋ, ਨਹੀਂ ਤਾਂ ਫਿਰ ਆਪਾਂ ਆਫ ਕਰਦੇ ਹਾਂ। ਹੈ ਕੋਈ ਕੁਐਰੀ? ਨਹੀਂ ਸਰ। If there is any query, okay, definitely ਠੀਕ ਹੈ। ਅਜੇ ਮੈਂ ਤੁਹਾਡੇ ਨਾਲ ਅੱਛਾ, ਜੇ ਕੋਈ ਮੈਨੂੰ ਡਾਇਰੈਕਟ ਮੈਸੇਜ ਕਰਨਾ ਚਾਹੁੰਦਾ ਹੈ ਜਾਂ ਉੱਤੇ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ, ਸੋ ਆ ਮੇਰਾ ਨੰਬਰ ਹੈ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਡਾਇਰੈਕਟਲੀ, ਠੀਕ ਹੈ। ਸੋ ਵਿਲ ਸੀ, ਠੀਕ ਹੈ, ਮੈਨੂੰ WhatsApp ਕਰ ਸਕਦੇ ਹੋ ਅਤੇ ਆਪਾਂ ਚੈੱਕ ਕਰਾਂਗੇ ਵੀ ਜੋ ਵੀ ਤੁਹਾਡਾ ਇਸ਼ੂ ਹੈ, ਠੀਕ ਹੈ। ਓਕੇ, ਸੋ ਫਿਰ ਲੀਵ ਕਰੀਏ ਆਪਾਂ, ਠੀਕ ਹੈ। ਹਾਂਜੀ ਠੀਕ ਹੈ ਸਰ। ਓਕੇ, ਗੁੱਡ ਈਵਨਿੰਗ, ਗੁੱਡ ਈਵਨਿੰਗ, ਗੁੱਡ ਈਵਨਿੰਗ, ਗੁੱਡ ਈਵਨਿੰਗ ਸਰ। ਗੁੱਡ ਈਵਨਿੰਗ ਸਰ। ਗੁੱਡ ਈਵਨਿੰਗ।